उच्चारण करो जी, वाहे गुरु जी का खालसा, वाहे गुरु जी की फतेह। भगत धन्ना जी का जन्म पिंड तुवान जिला टांक उस धरती ते होया है। जदों आपां जयपुर तो कोटे नूं जाइए जां कोटे नूं राजस्थान विच, जयपुर नूं जाइए ते रस्ते दे दरमियान एक शहर आउंदा है जिसनूं टांक कहा जांदा है। इस टोंक शहर तो थोड़ा जा अंदर नू जा के पिंड तुआन है। ऐद की सबब बनिया सन्मान योग भाई साहब भाई इंद्रजीत सिंह जी खालसा और दास नू भगत धन्ना जी दे उस अस्थान ते कीर्तन औत कथा करन दा सुभाग मिल गया जिस थां ते भगत धन्ना जी ने पार ब्रह्म परमेश्वर की भगती की थी। भाई साहब नाथ दे नाल सन, कई बिगे जमीन अज भी भगत धन्ना जी दे नाम ते बोलदी है। भगत धन्ना जी का वह खूह है कि जिस खूह के उपर उन्होंने पार ब्रह्म परमेश्वर की भगती और परिपूर्ण परमात्मा ने उस भगत उस महापुरख के कार्य अराज किए सन। भाई साहब पिछले साल नाल सी कठे सी ते उथे भी विचारा भगत धन्ना जी बारे होईया। मैं सिर्फ उन्हां दे जीवन संबंधी एक अर्ज करनी चाहना हा कि आम तौर ते भगत जी का जिक्र भाई गुरदास साहब जी की उस पौड़ी नूं आधार बना के कीता जांदा है जिस विच ठाकुर की पूजा का जिक्र किया गया है। इहदे विच कोई शक नहीं कि जदों इंसान परमार्थ के मार्ग से चलता है तो कई बारी कितना समा उहदा कर्म कांडां दे रूप विच ही बतीत हो जाता है। इहनूं ध्यान नाल मेरी बेनती नूं सरवण करियो। पर वो कर्म कांड तो उदो मुक्त हो जांदा है जदो उदे अंदर सच्चा ज्ञान ते समर्थ गुरु कोलो उनु गुरु दीख्या मिल जाए, शब्द की रोशनी विच जीन लग पवे ते वो बाहर मुखी कर्म कांडा तो सदीव काल लई मुक्त हो जांदा है। दास गुरु ग्रंथ साहिब विच भगत धन्ना जी दे तीन शब्द ने, भावें विद्वाना ने गिनती चार की थी है। और राग आसा विच तीन शब्द मानते ने ते एक राग तनासरी विच उन्हां दा शब्द मन्या जांदा है। पर जदों असी गुरबाणी नूं ध्यान नाल पढ़दे हां ते राग आसा दे दो शब्दां दे बिल्कुल दरमियान, भगत धन्ना जी दे दो शब्दां दे बिल्कुल दरमियान एक शब्द है जिदा सरलेख है महला पंजवां। उहदे विच हैरानगी दी गल है कि धन गुरु अर्जुन देव जी ने नानक पद की वरतों नहीं की, पर उसका सरलेख महला पंजवां है। भगत धन्ना जी का वह पवित्र शब्द जिस विच आरंभता विच भगत जी का वचन है, भरमत फिरत बहु जन्म बिलाने, तन मन धन ही धीरे। मैं सिर्फ बाणी ते फोकस केंद्रित होके कुछ बेनतियां करनियां, क्योंकि भगत धन्ना जी का अंदर आपा वह गुरु ग्रंथ साहिब की पवित्र गुरबाणी विच है। जिहड़ा शब्द है यह गुरु का आपा है, यह निज स्वरूप है गुरु का। भगत धन्ना जी दे तीन शब्दों विचों एक शब्द गुरु अर्जुन देव जी का, ते जिस शब्द विच गुरु अर्जुन देव महाराज जी ने उन्हां भगतां महापुरखां का जिक्र किया है
ਜਿਨ੍ਹਾਂ ਨੂੰ ਉਸ ਵਕਤ ਦੇ ਸਵਰਨ ਜਾਤੀ ਵਾਲੇ ਉੱਚੀ ਜ਼ਾਤ ਵਾਲੇ ਨੀਵਾਂ ਕਹਿੰਦੇ ਸਨ। ਕੇਵਲ ਨੀਵਾਂ ਹੀ ਨਹੀਂ ਕਿ ਜੇ ਉਹ ਪਰਮਾਤਮਾ ਦੀ ਭਗਤੀ ਸਮਰਪਿਤਤਾ ਦਾ ਜ਼ਿਕਰ ਕਰਦੇ ਸਨ ਤੇ ਉਹਨਾਂ ਭਗਤਾਂ ਮਹਾਂਪੁਰਖਾਂ ਨੂੰ ਉੱਚੀ ਜ਼ਾਤ ਵਾਲੇ ਜ਼ਲੀਲ ਵੀ ਕਰਦੇ ਸਨ। ਦੇਖੋ ਥੋੜਾ ਜਿਹਾ ਬਾਣੀ ਦੀ ਰੋਸ਼ਨੀ 'ਚ ਇਹ ਦਾਸ ਨੇ ਪਿਛਲੇ ਸਾਲਾਂ ਵਿੱਚ ਵੀ ਇੱਕ ਵਾਰ ਅਰਜ਼ ਕੀਤੀ ਸੀ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਗਤ ਧੰਨਾ ਜੀ ਪਰਮਾਤਮਾ ਦੀ ਭਗਤੀ ਕਿਵੇਂ ਕਰਨ ਲੱਗੇ? ਉਹਨਾਂ ਦਾ ਪਵਿੱਤਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਭਗਤ ਧੰਨਾ ਜੀ ਨੂੰ ਕਰਨੀ ਕਮਾਣੀ ਵਾਲੇ ਮਹਾਂਪੁਰਖਾਂ ਦੇ ਜੀਵਨ ਬਾਰੇ ਪਤਾ ਲੱਗਾ। ਸਭ ਤੋਂ ਪਹਿਲਾਂ ਭਗਤ ਨਾਮਦੇਵ ਜੀ, ਉਹਨਾਂ ਦੇ ਪਵਿੱਤਰ ਜੀਵਨ ਸੰਬੰਧੀ ਇਹ ਸਮਾਚਾਰ ਮਿਲਿਆ ਕਿ ਉੱਚੀ ਜ਼ਾਤ ਵੇਲੇ ਉਹਨੂੰ ਅੱਧੀ ਕੌਡੀ ਦਾ ਛਿੰਬਾ ਕਹਿੰਦੇ ਨੇ। ਗੱਲ ਧਿਆਨ ਨਾਲ ਸੁਣਿਓ, ਕੋਈ ਸ਼ਬਦ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਿਕਲ ਕੇ ਨਹੀਂ। ਅੱਧੀ ਕੌਡੀ ਦਾ ਛਿਪਾ ਕਹਿੰਦੇ ਨੇ, ਪਰ ਅੱਜ ਉਸ ਦਾ ਅੰਦਰ ਪਰਮਾਤਮਾ ਦੇ ਨਾਮ ਵਿੱਚ ਸ਼ਬਦ ਵਿੱਚ ਇੰਨਾ ਕੁ ਲੀਨ ਹੋਇਆ ਕਿ ਗੁਰੂ ਨੇ ਅੱਧੀ ਕੌਡੀ ਦੇ ਛਿੰਬੇ ਨੂੰ ਅੱਜ ਲੱਖਾਂ ਦਾ ਬਣਾ ਦਿੱਤਾ ਹੈ। ਉਹਦੀ ਅਰਦਾਸ ਮਾਲਕ ਦੇ ਦਰ ਤੇ ਸੁਣੀ ਗਈ। ਦੂਸਰਾ ਬਚਨ ਕਿ ਭਗਤ ਕਬੀਰ ਸਾਹਿਬ ਜੀ ਨੂੰ ਬਨਾਰਸ ਦੀ ਧਰਤੀ ਤੇ ਸਵਰਨ ਜਾਤੀ ਵਾਲੇ ਜੁਲਾਹ ਕਹਿ ਕੇ ਪੁਕਾਰਦੇ ਨੇ। ਜਦੋਂ ਉਹ ਸੱਚ ਦੀ ਗੱਲ ਵੀ ਕਰਦੇ ਨੇ, ਅਖੌਤੀ ਉੱਚੀ ਜ਼ਾਤ ਵਾਲੇ ਉਹਦੀ ਸੱਚ ਦੀ ਆਵਾਜ਼ ਨੂੰ ਵੀ ਦਬਾਉਣ ਦਾ ਯਤਨ ਕਰਦੇ ਨੇ। ਪਰ ਉਸ ਮਹਾਂਪੁਰਖ ਬਾਰੇ ਦੱਸਿਆ ਗਿਆ ਕਿ ਉਹਨਾਂ ਨੇ ਆਪਣੀ ਕਿਰਤ ਜ਼ਰੂਰ ਕੀਤੀ, ਪਰ ਤਮੇ ਤੇ ਲਾਲਚ ਦੀ ਬਿਰਤੀ ਨੂੰ ਤਿਆਗ ਕੇ ਕੇਵਲ ਪਰਮਾਤਮਾ ਨੂੰ ਗਾਇਆ, ਜਿਸ ਨੂੰ ਲੋਕ ਜੁਲਾਹ ਕਹਿੰਦੇ ਸਨ। ਧੰਨ ਗੁਰੂ ਅਰਜੁਨ ਦੇਵ ਕਹਿੰਦੇ ਨੇ, ਧੰਨਾ ਜੀ ਨੂੰ ਦੱਸਿਆ ਗਿਆ ਕਿ ਉਹ ਗੁਣਾਂ ਦੀ ਖਾਣ ਬਣ ਗਏ ਕਬੀਰ ਜੀ। ਤੀਸਰਾ ਬਚਨ ਕਿ ਭਗਤ ਰਵਿਦਾਸ ਜੀ ਨੇ ਉਹਨਾਂ ਦੀ ਬਿਰਾਦਰੀ ਦੇ ਲੋਕਾਂ ਦੇ ਘਰਾਂ ਵਿੱਚੋਂ ਮਰੇ ਹੋਏ ਪਸ਼ੂਆਂ ਨੂੰ ਢੋਂਦੇ ਨੇ, ਪਸ਼ੂਆਂ ਦਾ ਚਮੜਾ ਉਤਾਰਿਆ ਜਾਂਦਾ। ਪਰ ਸਤਿਗੁਰੂ ਦੀ ਬਾਣੀ ਵਿੱਚ ਗੁਰੂ ਅਰਜੁਨ ਦੇਵ ਨੇ ਕਿਹਾ, ਭਾਈ ਸੰਸਾਰ ਦੇ ਲੋਕੋ, ਕਿ ਦੇਖੋ ਕਿ ਜਿਹੜਾ ਘਰ ਘਰ ਦੇ ਵਿੱਚ ਜਾ ਕੇ ਮਰੇ ਹੋਏ ਪਸ਼ੂਆਂ ਦਾ ਚਮੜਾ ਉਤਾਰਨ ਦਾ ਕੰਮ ਕਰਦਾ ਹੈ, ਉਹਦੇ ਖਿਰਦੇ ਵਿੱਚ ਪਰਮਾਤਮਾ ਦੀ ਭਗਤੀ ਵਸ ਗਈ ਤੇ ਉਹਨਾਂ ਨੇ ਸਾਧ ਸੰਗਤ ਵਿੱਚੋਂ ਪਰਮਾਤਮਾ ਦੇ ਦੀਦਾਰ ਨੂੰ ਪਾਇਆ। ਚੌਥਾ ਬਚਨ ਹੈ ਕਿ ਉਹ ਭਗਤ ਸਹਿਨ ਜੀ, ਜਿਨ੍ਹਾਂ ਨੂੰ ਲੋਕ ਨਾਈ ਸ਼ਬਦ ਵਰਤਦੇ ਸਨ। ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਮੈਂ ਕਿਸੇ ਜ਼ਾਤ ਬਿਰਾਦਰੀ ਨੂੰ ਕੇਂਦਰਿਤ ਰੱਖ ਕੇ ਨਹੀਂ, ਪਰ ਜੋ ਕੁਝ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਉਹ ਮੈਂ ਜ਼ਰੂਰ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਲੈ ਲੋਕ ਬੁੱਤੀਆਂ ਕਰਨ ਵਾਲਾ ਨਾਈ ਕਹਿੰਦੇ ਨੇ। ਪਰ ਹਜ਼ੂਰ ਨੇ ਕਿਹਾ, ਦੇਖੋ ਕਿ ਅੱਜ ਉਹ ਮਹਾਂਪੁਰਖ ਪਰਮਾਤਮਾ ਦੀ ਭਗਤੀ ਕਰਦਿਆਂ ਕਰਦਿਆਂ ਸ਼੍ਰੋਮਣੀ ਭਗਤਾਂ ਦੇ ਵਿੱਚ ਉਹਦੀ ਸ਼ਮੂਲੀਅਤ ਹੋ ਗਈ। ਇਸ ਬਚਨ ਨੂੰ ਧਿਆਨ ਨਾਲ ਪੜਿਓ, ਨਾਮਦੇਵ ਜੀ ਲਈ ਸ਼ਬਦ ਛੀਮਾ ਵਰਤਿਆ ਗਿਆ, ਕਬੀਰ ਸਾਹਿਬ ਲਈ ਜੁਲਾਹ ਵਰਤਿਆ ਗਿਆ, ਭਗਤ ਰਵਿਦਾਸ ਜੀ ਲਈ ਸ਼ਬਦ ਚਮਾਰ ਵਰਤਿਆ ਗਿਆ, ਸੈਣ ਜੀ ਲਈ ਭਗਤ ਸ਼ਬਦ ਨਾਈ ਵਰਤਿਆ ਗਿਆ। ਪਰ ਸੱਚ ਇਹ ਵੇ ਕਿ ਇੱਕ ਹਲ ਵਾਹਣ ਵਾਲਾ ਜ਼ਿਮੀਂਦਾਰ ਜਿਹਦੇ ਲਈ ਸ਼ਬਦ ਗੁਰੂ ਅਰਜੁਨ ਦੇਵ ਜੀ ਨੇ ਜਾਟਰੋ ਵਰਤਿਆ ਹੈ, ਇੱਕ ਜੱਟ, ਉਸ ਦੇ ਮਨ ਵਿੱਚ ਇਹਨਾਂ ਮਹਾਂਪੁਰਖਾਂ ਦੇ ਜੀਵਨ ਦੀਆਂ ਸਾਖੀਆਂ, ਇਹਨਾਂ ਦੀ ਪਰਮਾਤਮਾ ਵਿੱਚ ਅਭੇਦਤਾ, ਇਹਨਾਂ ਦੇ ਅੰਦਰ ਪਰਮਾਤਮਾ ਦੀ ਬਖਸ਼ਿਸ਼ ਨੂੰ ਦੇਖ ਕੇ ਇੱਕ ਹਲ ਵਾਹਣ ਵਾਲਾ ਜ਼ਿਮੀਂਦਾਰ ਪਰਮਾਤਮਾ ਦੀ ਭਗਤੀ ਵੀ ਜੁੜਿਆ। ਉਹਨੇ ਇੰਨੀ ਭਾਵਨਾ ਨਾਲ ਪਰਮਾਤਮਾ ਦੀ ਭਗਤੀ ਕੀਤੀ, ਧੰਨ ਗੁਰੂ ਅਰਜੁਨ ਦੇਵ ਮਹਾਰਾਜ ਕਹਿੰਦੇ ਨੇ ਉਹਨੇ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਕੀਤੇ ਤੇ ਜੋ ਕੁਝ ਉਹਨੇ ਆਪਣੀ ਜ਼ਬਾਨ ਤੋਂ ਕਿਹਾ ਪਰਮਾਤਮਾ ਨੇ ਉਸ ਭਗਤ ਦੇ ਹਰ ਕਾਰਜ ਨੂੰ ਸਿਰੇ ਲਾ ਦਿੱਤਾ। ਇਹ ਪਵਿੱਤਰ ਸ਼ਬਦ ਹੈ ਕਿ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਲਾਖੀਣਾ। ਇੱਥੇ ਸ਼ਬਦ ਛੀਪਰੋ ਵਰਤਿਆ ਹੈ ਕਿ ਛਿੰਬਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਣਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਤੇ ਮਹਾਰਾਜ ਕਹਿੰਦੇ ਨੀਚ ਕੁਲਾ ਜੋਲਾਰਾ ਭਇਓ ਗੁਣੀ ਗਖੀਰਾ। ਰਵਿਦਾਸ ਢਵੰਤਾ ਢੋਰ ਨੀਤ
तिन त्यागी माया, प्रगट होवा साध संग हर दर्शन पाया। सैन नाई बुतकारिया ओ घर घर सुनिया, किरदा वस्या पार ब्रह्म भगता मैं गनिया। ए चार महापुरखां दा जीवन सुन के ते इत्थे एक दास अर्ज करनी चाहेगा। तुसी बाणी पढ़न वाले समझन वाले बैठे हो ते भाई साहब जी दे अंदर दी एक सिख है कि जिन्हां दी बाणी असी गुरु ग्रंथ साहिब च पढ़ने हां उन्हां भगतां महापुरखां दा जीवन ते उन्हां दी रचना विचों कोई संगत नाल सांझ पाई जाए। मैं कई बार सोचना क्योंकि सानू जो कुछ शुरू तो सुनाया गया असी उन्हूं अपने दिमाग विच फीड कर लिया, गुरु ग्रंथ साहिब नूं पढ़न दा यतन ना कीता। क्योंकि अज जो मैं बोलांगा आप सुनोगे जी सदके सुनो, पर एक बेनती है कोई भी बोले खुद गुरु ग्रंथ साहिब दे नाल आप सांझ पाओ ते जदों गुरु ग्रंथ साहिब दा पाठ करोगे सच एवे कि गुरु ग्रंथ साहिब दा शब्द साडे जीवन की अगवाई करेगा, सानू उस खजाने की जानकारी मिलेगी। हुण अज तक साडे नेड़े सुल्तानपुर है, शायद दास ने अर्ज पिछले दिन भी इत्थे समागम सी कीर्तन दरबार उत्थे कीती होवे। अज तक मैं बाबा कालू जी की याद विच कदी किसे प्रोग्राम नू अटेंड नहीं किया। हो सकता कीर्तनीय गुरसिख बैठे ने शायद इन्हां ने भी ना किया होवे। बाबा कालू जी की यादगार किते ज्यादा नहीं मिलती, उन्हां दी याद विच किते गुरमत समागम नहीं देखे। कारण इको, क्योंकि साडे दिमाग विच इको गल पा दित्ती गई, वह झिड़कते रहे वह मारते रहे उन्हां नू समझ ना पई। पर एक मैं बेनती करांगा, वह पिता ने पिता अपने पुत्र दे जीवन नू चाहुंदा है अपनी बिरती नाल कि बहुत तरक्की करे, पर सच एवे कि गुरु ग्रंथ साहिब दी शब्द की रोशनी च देखियो जिथे धरती नू धन किया गया, मां नू धन किया गया, कुल नू धन किया गया, उत्थे गुरु ग्रंथ साहिब दी बाणी विच गुरु दे पिता नू भी नमस्कार कीती गई है। गुरु ग्रंथ साहिब विच इक वचन आउंदा है कि धन धन पिता। हुण की आपां बाबा कालू साहिब जी नू धन धन नहीं कहांगे, धन धन पिता, धन धन कुल, धन धन सो जननी जिन गुरु जनिया माहे। ये चार शब्द ने कि पिता तन, कुल तन, मां तन, ते चौथा शब्द फिर क्या गया गुरु नू तन। हुण ये जरा शब्द आपां पढ़ने हां कि गुरु ग्रंथ साहिब विच तां बाणी परमानंद दी दर्ज है, पर धन्ना जी नू ये परमानंद बारे क्यों ना गुरु अर्जुन देव ने विच अंकित किया। बाणी भगत रामानंद जी की भी दर्ज है, पर चारा भगतों विशेष करके हजूर ने अपने शब्द विच उदाहरण वजो लिया, परमानंद, रामानंद, भगत पीपा जी, भगत बेणी जी, भगत तरलोचन जी, बाबा फरीद साहब जी, उन्होंने भी अमृत बचन दर्ज ने। पर चार भगत क्यों चुने गए, नामदेव जी, भगत कबीर जी, भगत रविदास जी, भगत सैन जी। दरअसल मेरा मन एक गल कहिंदा है कि धन गुरु अर्जुन देव जी का यह शब्द दर्ज करन दा इको कारण सी कि एक जिमीदारा करन वाला उन्हूं यह गल दसी गई कि जिन्हां नूं पिंडां दे लोक नीच कहिंदे ने, देख उन्हां उपर परमात्मा की इन्नी कृपा हुई, वह भगती कर करके परमात्मा विच अपेद हो गए, ते किन्ने इन्हां दे जीवन नूं सुन के एक हल वाण वाले ने प्रतक परमात्मा दे दीदार पा लै। रामानंद, परमानंद, इहदा मतलब यह नहीं कि उन्हां दा जीवन जां उन्हां दी रचना विच कोई अंतर है, क्योंकि उन्हां संबंधी यह मनौत है कि वह स्वर्ण जाति विचों संबंधित ने, पर इन्हां भगतां ने एक क्रांति लियांदी कि जिन्हां नूं लोक कहिंदे सन नीवी जात दे, उन्हां ने सच एवे कि समाज दियां नफरत दियां ठोकरां खांदिया होया भी परिपूर्ण परमात्मा नूं अपने हिरदे विच प्रगट कर लिया है। कबीर साहब दा एक सलोक है, वह कहिंदे ने सच एवे कि लोक मेरी जात दा नाम लैके मजाक उड़ांदे, मैं शहर विच लंघना, पिंड विच लंघना, ते उच्ची जात वाले लोग मेरा नाम लैके पुकारदे ने। ते देखो महापुरखां ने वचन दर्ज किए, पर कहिंदे ने परमात्मा
मैं इस जात तो कुर्बान जाना, जे ए ठोकरा ना मार दे ते मेरे अंदर तेरी भगती का एहसास किवें पैदा होना सी। उन्हां दे अमृत बोल ने कबीर मेरी जात को सबको हसने खार, हर कोई मेरी जात हसदा है मजाक करदा है। कबीर मेरी जात को सबको हसने खार, बलखारी इस जात को जे जपियो सिर जिंगार। किन्ने मैं कुर्बान का ए दे तो कि जिस जात विच रह के मैं परमात्मा की भगती मिल गई। सिर्फ मेरी बेनती सी कि चार भगतों का जीवन सुन के वह महापुरुख भगती कर लगा। असी शब्द पढ़ लें क्योंकि मैं लड़ी जोड़ना चाहना। पहला शब्द कह के भरमत फिरत बो जन्म बिलाने तन मन धानी धीरे। इस सारे शब्द विच भगत जी ने किते ठाकुर पूजा का जिक्र नहीं किया। इस शब्द दियां अखीरलियां तुकां ने कि धन्ने धन पाया धरनी तर मिल जन संत समानिया, कि धन्ने ने धरती दे सहारे परमात्मा नूं पाया। ते देखो ना शब्द यह नहीं लिखिया कि किसे पत्थर नूं पूज के, उन्हां शब्द वरत्या कि मिल जन संत समानिया, परमात्मा की भगती करने वाले महापुरखां की संगत करके। हुण उस तो बाद जिहड़ी अगला शब्द कह महला पंजवां, गोबिंद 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 संग नाम दियो मन लीना, आढ़ दाम को छिपरो होय लाखीणा, बुन्ना तन्ना त्याग कै प्रीत चरण कबीरा, नीच कुला जोलारा पयो गुनी गुहीरा, रविदास ढवंता ढोर नी तिन त्यागी माया, प्रगट हो वा साध संग हर दर्शन पाया। ये बिद सुन कै बिद का अर्थ सानू रुकना पेगा कि उन्हें आ बिद आ सारे तरीके सुने। इस घटनाक्रम नु सुनिया, उन्होंने तवारीख नु सुनिया, उन्होंने भगतां दे जीवन नु पढ़िया सुनिया। ए बिद सुन के जाट रो उठ भगती लागा, ते महाराज कहिंदे ने मिले प्रताक गुसाइयां धन्ना वडभागा। ए संत जन जिन्हां दी सोबत करके उन्होंने पाया। मैं सिर्फ उन्हां दे शब्दां नु अपने निर्धारित समय विच सिद्धांतक जो पक्ष है वह अर्ज करनी चाहांगा। पहली तुक है गुरु ग्रंथ साहब दे राग आसा विच भगत जी दी कि हे प्रभु ऐस जीव आत्मा नु भरम दिया भटक दिया पता नहीं किन्ने कु जन्म हो गए। भरमत फिरत बहुत जन्म बिलाने, एक दो नहीं बहुत जन्म हो गए ने, पर अज भी इस अंदर नु समझ नहीं पई। तन मन धन नहीं धीरे, तीन शब्द ध्यान दिया। जे मैं पहली तुक सिर्फ लैनी ते दूसरे दो शब्दों की व्याख्या करा। तन मन तन नहीं धीरे, ना तो तन ने सदीव काल धीरे का अर्थ धीरज, धीरज का भाव अर्थ टिकना। कहने ना तो तन ने टिकना है, ना बंदे का मन टिकता है, ते ना जड़ा ये तन दे अमार लाई बैठा है। सच एवे ना तिना चीजा विच्चों कोई चीज भी बंदे दे नाल निभण वाली नहीं। बस इन्हों असी थोड़ा जा विचार लीए। तन मन तन नहीं धीरे, मैं दो दो चार चार प्रमाण सिर्फ अर्ज करांगा बाणी विच्चों। देखो पहली गल, भगत जी कहिंदे आ तन केड़ा धीरे, ये केड़ा टिका विच है। आम तौर ते असी शब्द वरतने कि मौत वेले तन बिनसदा है, नहीं बेनती है। जन्म तो शुरू हुंदा है, मरण तक इहदी प्रक्रिया मुकम्मल हुंदी है। ये तो साढ़े ज्यौते जी अपना रूप बदली जाता है। जो अज मेरे तन कुल है, अज तो 10 साल पहला स्वरूप नहीं सी। जे रब जिंदगी देगा तो अज तो 10 साल बाद ये चेहरा इस तरह का नजर नहीं आएगा, क्योंकि तब्दीली है, ये टिकन वाला नहीं। इन्हें ऐसा ऐसा इनू शब्द ये वरती है चेंजेबल है, इन्हें तब्दील होना है। तन आलोक अपनियां तस्वीरां हर जन्मदिन दिहाड़े खिंच के लांदे, ते मेरा ख्याल जिहड़ा 30-32 साल तो तस्वीरां ला रहा है ना, उन्हूं एक एक तस्वीर साल बाद चंगी तरह ध्यान नाल घोक लैनी चाहीदी है कि हर साल मेरे शरीर दे विच कोई ना कोई तब्दीली आ रही है, ये चेंज हो रहा है। बाबा फरीद साहब ने इस तब्दीली दे बारे एक बचन किया, कहन लगे देख फरीद केवल तेरिया अखां च पानी नहीं, केवल तेरी जबान विच्चों दंद, तेरे मुख विच्चों दंद नहीं, केवल तेरे शरीर विच जो परमात्मा ने केस दाड़े रूप विच दिते, कल्ले ए तेरे केसां दा रंग काले तो चिट्टिया नहीं होया,
ਤੇ ਆਹ ਦਿਨ ਆ ਗਏ ਨੇ ਦਸੰਬਰ ਦੇ ਪੋਹ ਦਾ ਮਕੀਨਾ ਚੜ੍ਹਨਾ ਹੈ। ਕਹਿਣ ਲੱਗੇ ਬਾਹਰ ਖੇਤਾਂ ਵਿੱਚ ਬਗੀਚੇ ਵਿੱਚ ਜਿੱਥੇ ਅੱਤ ਦੀ ਬਰਫ਼ ਪੈਂਦੀ ਹੈ ਝਾਤੀ ਮਾਰ ਕੇ ਦੇਖ, ਜਿਹੜੇ ਪੱਤੇ ਅੱਜ ਤੋਂ 3 ਮਹੀਨੇ ਪਹਿਲਾਂ ਹਰੇ ਕੋਮਲ ਤੇ ਲੋਕਾਂ ਦੀਆਂ ਅੱਖਾਂ ਨੂੰ ਪ੍ਰਭਾਵਿਤ ਕਰਦੇ ਸਨ, ਉਹਨਾਂ ਪੱਤਿਆਂ ਦਾ ਰੰਗ ਵੀ ਪੀਲਾ ਪੈਣ ਲੱਗ ਪਿਆ। ਜੇ ਪੱਤਾ ਟਿਕਿਆ ਨਹੀਂ ਤੇ ਤੇਰੇ ਤਨ ਦਾ ਕੀ ਭਰੋਸਾ, ਤੇਰਾ ਤਾਂ ਤਨ ਵੀ ਬਨਸਪਤੀ ਦੀ ਤਰ੍ਹਾਂ ਹਰ ਸਾਲ ਚੇਂਜ ਹੁੰਦਾ ਜਾ ਰਿਹਾ ਹੈ, ਤਨ ਟਿਕਦਾ ਨਹੀਂ। ਬਾਬਾ ਸਾਹਿਬ ਦਾ ਸ਼ਬਦ ਹੈ ਕਿ ਰੁੱਤ ਫਿਰੀ ਵਣ ਕੰਬਿਆ, ਦੇਖੋ ਤਬਦੀਲੀ ਹੈ। ਤਨ ਮਨ ਧਾਨੀ ਧੀਰੇ, ਮੈਂ ਪਹਿਲੀ ਤੁਕ ਭਗਤ ਧੰਨਾ ਜੀ ਦੀ ਲਈ ਤੇ ਸੱਚ ਏਵੇ, ਜੇ ਇਕੱਲੇ ਭਗਤ ਧੰਨਾ ਜੀ ਦੀ ਇੱਕ ਇੱਕ ਤੁਕ ਦੀ ਆਪਾਂ ਗਹਿਰਾਈ ਵੀ ਜਾਈਏ ਤੇ ਮੇਰਾ ਖਿਆਲ ਭਾਵੇਂ 5 ਸਾਲ ਨਿਰੰਤਰ ਕਥਾ ਕਰਦੇ ਰਹੋ ਤਾਂ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਹੁਣ ਆਹੀ ਸ਼ਬਦ ਕਹਿ ਤਨ ਮਨ ਤਨ ਨਹੀਂ ਧੀਰੇ, ਬਾਬਾ ਜੀ ਨੇ ਕਿਹਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਚੜ ਪਾਹੇ, ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਥਾਓ ਨਾ ਹੈ। ਤਨ ਵੀ ਤਬਦੀਲੀ ਕੀ ਹੈ? ਉੱਥੇ ਸ਼ਬਦ ਹੈ ਬਾਬਾ ਜੀ ਦਾ ਇੱਕ ਹੋਰ ਭਗਤ ਫਰੀਦ ਸਾਹਿਬ ਦਾ, ਕਹਿਣ ਲੱਗੇ ਅੱਖੀਂ ਦੇਖ ਪਤੀਣੀਆਂ, ਤਨ ਮਨ ਤਨ ਨਹੀਂ ਧੀਰੇ, ਅੱਖਾਂ ਵੇਖਣ ਵਾਲੀਆਂ ਪਤਲੀਆਂ ਪੈ ਗਈਆਂ, ਚੇਂਜ ਹੋ ਗਈਆਂ। ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸੁਣਦਿਆਂ ਸੁਣਦਿਆਂ ਕੰਨ ਵੀ ਇੱਕ ਦਿਨ ਬੋਲੇ ਹੋ ਗਏ। ਸ਼ਾਖ ਪਕੰਦੀ ਆਈਆਂ ਕਿ ਜਿਵੇਂ ਰੁੱਖ ਤੇ ਪੱਤ ਝੜਾਵੇ ਤੇ ਉਹਦੇ ਪੱਤਿਆਂ ਦਾ ਰੰਗ ਤਬਦੀਲ ਹੋ ਜਾਂਦਾ ਹੈ। ਕਹਿੰਦੇ ਨੇ ਸੱਚ ਏਵੇ ਕਿ ਜਿਹੜੀਆਂ ਸ਼ਾਖਾਵਾਂ ਤੈਨੂੰ ਮਿਲੀਆਂ ਸਨ ਮਨਾ, ਦੇਖ ਅੱਜ ਤੇਰੇ ਇੰਦਰੀਆਂ ਤੇ ਚਮੜੀ ਦਾ ਰੰਗ ਵੀ ਤਬਦੀਲ ਹੋ ਗਿਆ ਹੈ। ਸ਼ਾਖ ਪਕੰਦੀ ਆਈਆਂ ਹੋਰ ਕਰੇਂਦੀ ਵਨ, ਇਹਨੂੰ ਨੈਗੇਟਿਵ ਅਪਰੋਚ ਨਹੀਂ, ਕਿਉਂਕਿ ਤੁਸੀਂ ਸੁਗੜ ਸਿਆਣੇ ਸਰੋਤੇ ਹੋ। ਸਾਡਾ ਤਨ ਚੇਂਜ ਹੋ ਰਿਹਾ ਹੈ ਭਗਤ ਧੰਨਾ ਜੀ। ਪਹਿਲੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਬੰਦਿਆ, ਇਹਨਾਂ ਤਿੰਨਾਂ ਚੀਜ਼ਾਂ ਦਾ ਤੈਨੂੰ ਮਾਣ ਹੈ, ਮਨ ਦਾ, ਤਨ ਦਾ ਤੇ ਧਨ ਦਾ। ਮੈਂ ਤੈਨੂੰ ਦੱਸ ਦੇਵਾਂ, ਇਹ ਤਿੰਨੇ ਹੀ ਤੇਰੇ ਨਹੀਂ ਤੇ ਇਹਨਾਂ ਤਿੰਨਾਂ ਨੇ ਤੇਰਾ ਸਾਥ ਨਹੀਂ ਹੋ ਦੇਣਾ, ਇਹਨਾਂ ਨੇ ਚੇਂਜ ਹੋਣਾ ਹੀ ਹੋਣਾ ਹੈ। ਹਾਂ, ਇੱਥੇ ਇੱਕ ਨੁਕਤਾ ਹੋਰ, ਬੰਦਾ ਸੋਚਦਾ ਮੈਂ ਚੇਂਜ ਨਹੀਂ ਹੋ ਰਿਹਾ, ਪਰ ਵਕਤ ਉਹਨੂੰ ਆਹਿਸਤਾ ਆਹਿਸਤਾ ਚੇਂਜ ਕਰਦਾ ਹੈ। ਇੱਕ ਬੜੀ ਸੋਹਣੀ ਘਟਨਾ ਹੈ ਬਾਬਾ ਫਰੀਦ ਸਾਹਿਬ ਦੀ, ਮੈਂ 2 ਬਚਨ ਹੋਰ ਸਾਂਝੇ ਕਰਨੇ ਨੇ। ਪਹਿਲੀ ਤੁਕ ਮੈਂ ਅਰਜ ਕਰਨ ਲੱਗਾ, ਭਗਤ ਧੰਨਾ ਜੀ ਕਹਿੰਦੇ ਨੇ ਤਨ ਸਦੀਵ ਕਾਲ ਨਹੀਂ ਰਹਿਣਾ। ਬਾਬਾ ਫਰੀਦ ਸਾਹਿਬ ਦਾ ਇੱਕ ਹੋਰ ਬਚਨ ਹੈ, ਇਹਨੂੰ ਨੈਗੇਟਿਵ ਅਪਰੋਚ ਬਿਲਕੁਲ ਨਹੀਂ ਲੈਣੀ, ਕਿਉਂਕਿ ਅਸਲ 'ਚ ਜਿਹੜਾ ਬਚਪਨ ਹੈ ਇਹਦਾ ਆਪਣਾ ਸੁਭਾਅ ਹੈ, ਜਵਾਨੀ ਹੈ ਇਹਦਾ ਆਪਣਾ ਜੋਸ਼ ਦਾ ਹੜ ਹੈ, ਬੁਢੇਪਾ ਹੈ ਇਹਦਾ ਆਪਣਾ ਤਜਰਬਾ ਹੈ। ਆਹ ਜਿਹੜੀ ਸਾਡੀ ਜਨਰੇਸ਼ਨ ਗੈਪ ਹੈ ਨਾ, ਇਹਦਾ ਕਾਰਨ ਹੀ ਕੋਵੇ ਕਿ ਜਵਾਨੀ ਕਦੀ ਵੀ ਬੁਢੇਪੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਪਰ ਜਦੋਂ ਆਪ ਬੁਢੇਪੇ ਵਿੱਚ ਆਉਂਦਾ ਤੇ ਉਦੋਂ ਮਾਂ ਬਾਪ ਕੋਲ ਨਹੀਂ ਹੁੰਦੇ। ਪਰ ਇੱਕ ਗੱਲ ਕਹਿੰਦਾ, ਮੇਰੇ ਬਜ਼ੁਰਗ ਸੱਚ ਕਹਿੰਦੇ ਸਨ, ਉਦੋਂ ਮੈਂ ਸਮਝਿਆ ਨਹੀਂ, ਕਿਉਂਕਿ ਆਪਣਾ ਤਜਰਬਾ ਕਰਨਾ ਚਾਹੁੰਦਾ ਹੈ। ਬਾਬਾ ਸਾਹਿਬ ਨੂੰ ਪੁੱਛੀਏ, ਉਹ ਕਹਿੰਦੇ ਨੇ ਇਸ ਕਰਕੇ ਤਨ ਨਹੀਂ ਟਿਕਿਆ ਰਹਿਣਾ ਕਿ ਇਨਸਾਨ ਚੰਗਾ ਭਲਾ ਘਰ ਬੈਠਾ ਹੈ, ਸਵਾਸ ਚੱਲਦੇ ਪਏ ਨੇ, ਪਰ ਕਹਿੰਦੇ ਕਰੀਏ ਕਿ ਤਬਦੀਲੀ ਇੰਨੀ ਆ ਗਈ, ਜਿਨ੍ਹਾਂ ਦੰਦਾਂ ਨੂੰ ਲੋਕ ਕਹਿੰਦੇ ਸਨ ਕਿ ਮੋਤੀਆਂ ਦੀ ਕਤਾਰ, ਮੋਤੀਆਂ ਦੀ ਲਾਈਨ, ਮੋਤੀਆਂ ਦੀ ਪਾਲ, ਕਹਿੰਦੇ ਮੋਤੀਆਂ ਵਰਗੇ ਚਮਕਦੇ ਹੋਏ ਦੰਦ ਅੱਜ ਮੂੰਹ ਵਿੱਚੋਂ ਨਿਕਲ ਗਏ। ਕਹਿੰਦੇ ਬੰਦਾ ਦੁਖੀ ਕਿਉਂ ਨਾ ਹੋਵੇ ਕਿ ਜਿਹੜੇ ਸਾਥੀ ਬਾਅਦ ਵਿੱਚ ਆਏ ਉਹ ਪਹਿਲਾਂ ਚਲੇ ਗਏ, ਦੰਦ ਜਨਮ ਤੋਂ ਬਾਅਦ ਆਏ ਪਰ ਅਜੇ ਬੰਦਾ ਜਿਉਂਦਾ ਪਿਆ, ਦੰਦ ਪਹਿਲੀ ਮੂੰਹ ਵਿੱਚੋਂ ਨਿਕਲ ਗਏ। ਮਹਾਰਾਜ ਕਹਿਣਾ ਸ਼ੁਰੂ ਕਰ ਦਿੰਦਾ ਵੀ ਬੰਦਿਆ ਚੇਤੇ ਰੱਖੀਏ, ਤਿਆਰੀ ਤੇਰੀ ਸ਼ੁਰੂ ਹੋ ਗਈ, ਭੁਰਨ ਲੱਗ ਪਏ ਸਰੀਰ, ਕਿਉਂਕਿ ਤਨ ਮਨ ਤਨ ਨਹੀਂ ਧੀਰੇ, ਤੇਰਾ ਤਨ ਭੁਰਨ ਲੱਗ ਪਿਆ ਹੈ, ਦੰਦ ਨਿਕਲ ਗਏ ਤੇ ਬੰਦਾ ਸਮਝਦਾ ਨਹੀਂ, ਅੱਖਾਂ ਦੀ ਜੋਤ ਚਮਕਦੀ ਹੈ। ਸੱਚ ਏਵੇ ਐਸਤਾ ਐਸਤਾ ਅੱਖਾਂ ਦੀ ਜੋਤ ਮੱਧਮ ਪੈ ਗਈ, ਕੰਨਾਂ ਦੀ ਸਰੋਤ ਖਤਮ ਹੋ ਗਈ, ਇੱਥੋਂ ਤੱਕ ਕਿ ਜਿਹੜੇ ਪੈਰ ਪਹਾੜਾਂ ਦੇ ਸ਼ਿਖਰ ਤੇ ਚੜ੍ਹਦੇ ਸਨ ਅੱਜ ਉਹ ਬੰਦਾ, ਬਾਬਾ ਸਾਹਿਬ ਨੇ ਤਾਂ ਸ਼ਬਦ ਵਰਤਿਆ, ਉਹ ਦੁਨੀਆਂ ਦੇ ਲੋਕੋ ਮੇਰੇ ਸਰਾਣੇ ਵਜ਼ੂ ਕਰਨ ਵਾਲਾ ਪਾਣੀ ਦਾ ਕੂਜੜਾ ਹੈ, ਅੱਜ ਮੇਰੇ ਕੋਲ ਇੰਨੀ ਤਾਕਤ ਨਹੀਂ, ਮੈਂ ਉੱਠ ਕੇ ਪਾਣੀ ਦਾ ਕੂਜਾ ਹੱਥਾਂ ਨਾਲ ਪਕੜ ਕੇ ਮੈਂ ਵਜ਼ੂ ਕਰ ਸਕਾਂ, ਸਮਰੱਥਾ ਨਹੀਂ, ਕਿਉਂਕਿ ਤਨ ਚੇਂਜੇਬਲ ਹੈ। ਬਾਬਾ ਸਾਹਿਬ ਦੇ ਸ਼ਬਦ ਨੇ 2 ਸ਼ਲੋਕ ਕਹਿਣ ਲੱਗੇ, ਉਹਨਾਂ ਦੇ ਅੰਮ੍ਰਿਤ ਬਚਨ ਨੇ, ਇੱਕ ਤਾਂ ਹੈ ਬਾਬਾ ਸਾਹਿਬ ਜੀ ਦੇ ਅੰਮ੍ਰਿਤ ਸ਼ਲੋਕਾਂ ਵਿੱਚੋਂ ਚੱਬਣ
चलन रतन तन मन तन नहीं तीरे पहला तुक मैं ली पहला सिर्फ एको शब्द लिया तन फिर मन फिर तन तिने चीजा से फिर नखी बाबा फरीद साहब कहने चबन चलन रतन से सुनियर बह गए खेड़े मुत्ती ठा तन नहीं तीरे शरीर ने ठा मारी से जानी चल गए जानी दर ते प्यारे के जेड़े प्यारे अंग जेड़ी एनर्जी रब ने मैनू जन्म वेले दिती अज तन रो के कहना मेरा ता सारी साथ जल गए। दूसरा बचन उन्हां दा के फरीदा उन्हां दा अमृत बोच इन्नी निक्की जंगी है थल डूंगर पव्योम अज फरीदा कुजड़ा सह कोहा थियोम अज ओ कुजा सैकड़े को दूर लगता है। एक उर्दू दे अदीब ने बड़ी सोहनी घटना लिखी है देखो बंदा स्वीकारदा नहीं कि मेरे तन एक दिन खाक दे सपुरद होना है कदी नहीं बंदा समझदा। ते अज भी मैं बेनती करा कि असी मौत की गल करने हैं पर मौत नू महसूस नहीं करते। मूले ने भी लिख दिता सी कि मरना सच ते जोना झूठ पर हकीकत एवे लेख उन्हें दिता पर महसूस उन्हें भी ना किया कि मौत आनी है। वह भी तो बाबा जी दे अमर जीवन नू छड़ के मौत वाले पासे गया जिथे बचना चाहता सी मौत उथे कर खलोती हुई सच्चाई नहीं स्वीकार की। कहने एक बादशाह सी वह एक फकीर नू मिलने वास्ते गया। फकीर का अर्थ वैसे आप उर्दू विच मंगता करने का फकीर का अर्थ मंगता है पर असल च हर शब्द जेड़ा उहदे अर्थ बड़े गहरे ने। जदों फकीर लिखिया जांदा है भाई साहब उर्दू दे जानकार ने ते जिन्ने भी शब्द बोलते ने काफी ज्यादा इन्हां दे उन्हां शब्दां विच उर्दू शब्दावली सानू मिलदी है। हुण जदों असी फकीर लिखने हैं फे काफ ये तेरे ये फकीर बनता है जैसी पंजाबी च ना लिखी है। असल च फकीर का अर्थ मंगते का अर्थ वह नहीं जिहड़ा बाहर मुखी मंग रहा है। बाणी विच जदों किते जिक्र मिलेगा तो उहदे विच फकीर दे अर्थ आपां बहु गिनती विच रब दे दर दा आज मंगांगे मंगता रब दे दर दा। उंज एक विद्वान ने फकीर दे अर्थ कीते वह कहिंदा जो पहला फेक है जिहनूं आपां फफा कहिंदे फफा कक्के नूं बिहारी ते रारा फकीर बनेगा। उत्थे फे काफ ये तेरे हरूफ चार ही पहले फे का अर्थ फखर कहने फकीर होवे जड़ा दुनिया ते फखर नहीं करता धन ते फखर नहीं करता जड़ा केवल एक अल्लाह दे फखर ते जींदा रब उत्ते माण करके जींदा। दूसरा अगला शब्द है काफ काफ का अर्थ करदे ने कुदरत जिवें भाई साहब कह रहे सन कि सारियां विच परमात्मा दिसे। फकीर होवे कि जरा रब की कादर की बनाई हुई कुदरत विचों अल्लाह दे रब दे जलवे देखदा है। तीसरा है ये दा अर्थ जेड़ा यादे खुदा है खुदा की याद भी जींदा है जेड़ा रब ते फखर करदा है कादर की कुदरत विचों कादर दे झलके देखदा है परमात्मा की याद भी जुड़दा है। ते रे दा अर्थ कि वह इन्ना रहम दिल है कि जदों उहदे उत्ते भी कोई वार कर दो वार करन वाले दा भी भला कर दिंदा है। फकीर दे अर्थ बड़े गहरे कहिंदे ने एक फकीर बड़ा मस्ताना रब दी याद जुड़िया होया ते देखो भाई साहब ने तां गुरु साहब ने भी शब्द फकीर वरत्या एक फकीर बड़ा मस्ताना फकीर बैठा है ते वह अपनी मौच बोलदा है सच एवे कि साडे अंदर दियां इच्छावां ही सानू मंगता बना देंदियां ने जिदे अंदर दी इच्छा मर जाए उहदे वर्गा शहनशाह ही कोई नहीं। आ सुल्तानपुर दी धरती पुरातन जन्म साखी च एक बचन लिखिया है कि जदों हजूर वही तो बाहर निकले ते शमशान भूमि जा बैठे इको शब्द क्या ना को हिंदू ना मुसलमान ना हिंदू ना मुसलमान। मैं इहदे अर्थां वाले पासे नहीं जाना क्योंकि इहदे अर्थ बड़े गहरे ने। सिर्फ असी लोग कर्म कांडां दियां पंडा ढूंढे रह जांदे आ
ਵਕਤ ਪੈਣ ਦੇ ਨਾਲ ਅਸਲੀ ਜੀਵਨ ਤੇ ਅਸਲੀ ਅਰਥ ਗਵਾ ਜਾਂਦੇ ਹੁੰਦੇ। ਸੱਚਾਈ ਹੈ। ਦੌਲਤ ਖਾਂ ਨੇ ਕਿਹਾ ਕਿ ਨਾਨਕ ਨੂੰ ਬੁਲਾ ਕੇ ਲਿਆਓ। ਜਦੋਂ ਬੁਲਾਉਣ ਗਏ ਤੇ ਅਹਿਲਕਾਰ ਜਾ ਕੇ ਨਾਨਕ ਜੋ ਸ਼ਬਦ ਸਨ, ਤੁਹਾਨੂੰ ਨਵਾਬ ਦੌਲਤ ਖਾਂ ਨੇ ਬੁਲਾਇਆ ਹੈ। ਸਤਿਗੁਰੂ ਸ਼ਬਦ ਕਹਿੰਦੇ ਨੇ, ਮੈਨੂੰ ਤੇਰੇ ਨਵਾਬ ਦੀ ਕੀ ਪਰਵਾਹ ਹੈ। ਕਿਆ ਨਵਾਬ ਕੀ ਪਰਵਾਹ ਪੜੀ? ਨਵਾਬ ਸਮਝਦਾਰ ਸੀ। ਹਾਲਾਂਕਿ ਭਾਈ ਗੁਰਦਾਸ ਸਾਹਿਬ ਨੇ ਜਦੋਂ ਸਿੱਖਾਂ ਦੀ ਗਿਣਤੀ ਕੀਤੀ ਤੇ ਉਹਨਾਂ ਨੇ ਨਵਾਬ ਦੌਲਤ ਖਾਂ ਨੂੰ ਗੁਰੂ ਨਾਨਕ ਸਾਹਿਬ ਦਾ ਅੰਨ ਸਿੱਖ ਮੰਨਿਆ ਤੇ ਉਹਨਾਂ ਨੂੰ ਜਿਹੜੀ ਪਦਵੀ ਦਿੱਤੀ ਗਈ ਉਹ ਜਿੰਦ ਪੀਰ ਅਬਨਾਸ਼ੀ ਸੀ। ਉਹ ਸ਼ਬਦ ਹੈ ਕਿ ਦੌਲਤ ਖਾਂ ਲੋਧੀ ਭਲਾ ਹੋਵਾ ਜਿੰਦ ਪੀਰ ਅਬਨਾਸ਼ੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਅਸਲ ਚ ਦੌਲਤ ਖਾਂ ਜਿਉਂਦੇ ਜੀ ਅਬਨਾਸ਼ੀ ਰੱਬ ਦੇ ਨਾਲ ਜੁੜ ਗਿਆ। ਦੌਲਤ ਖਾਂ ਨੇ ਇੱਕ ਸਿਆਣਪ ਵਰਤੀ, ਆਪਣੇ ਅਹਿਲਕਾਰ ਨੂੰ ਕਹਿੰਦਾ ਕਿ ਉਹਨੂੰ ਇਸ ਪ੍ਰਭਾਵ ਨਾ ਦਿਓ ਕਿ ਮੈਂ ਇੱਕ ਨਵਾਬ ਬੁਲਾ ਰਿਹਾ, ਉਹਨੂੰ ਇੱਕ ਜਾ ਕੇ ਗੱਲ ਕਹੋ ਯਾ ਨਾਨਕ ਖੁਦਾਏ ਦੇ ਵਾਸਤੇ ਨਵਾਬ ਨੂੰ ਦੀਦਾਰ ਬਖਸ਼। ਜੋ ਨਾ ਜਾ ਕੇ ਸ਼ਬਦ ਕਹਿ ਨਾਨਕ ਕਿ ਖੁਦਾਏ ਦੇ ਵਾਸਤੇ ਤੈਨੂੰ ਨਵਾਬ ਬੁਲਾਉਂਦੇ ਨੇ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਉੱਠੇ। ਜਦੋਂ ਖੁਦਾ ਦਾ ਵਾਸਤਾ ਆ ਜਾਏ, ਇਹ ਸ਼ਬਦ ਛੋਟੇ ਜਿਹੇ ਨਹੀਂ, ਇਹ ਬੜੇ ਗਹਿਰੇ ਸ਼ਬਦ ਨੇ ਖੁਦਾਏ ਦੇ ਵਾਸਤੇ। ਜਿਹਨੂੰ ਮੁਹੱਬਤ ਗੁਰੂ ਕਰਦਾ, ਦੇਖੋ ਅੱਜ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਕੋਈ ਲੋੜਵੰਦ ਬੰਦਾ ਆ ਜਾਏ ਤੇ ਤੁਹਾਡੇ ਉਸ ਹਮਦਰਦ ਮਿੱਤਰ ਦਾ ਜ਼ਿਕਰ ਕਰੇ ਤੇ ਇੱਕੋ ਦਮ ਤੁਹਾਡੀ ਬੋਲੀ ਚੇਂਜ ਹੋ ਜਾਏਗੀ ਕਿ ਮੇਰੇ ਪਿਆਰੇ ਦਾ ਜ਼ਿਕਰ ਕਰ ਰਹੇ। ਤੇ ਜਿਸ ਖੁਦਾ ਨੂੰ ਗੁਰੂ ਨਾਨਕ ਮੁਹੱਬਤ ਕਰਦੇ ਨੇ, ਜਦੋਂ ਉਹਨਾਂ ਦਾ ਕੋਈ ਵਾਸਤਾ ਪਾਏ ਤੇ ਗੁਰੂ ਨਾਨਕ ਖੁਦ ਚੱਲ ਕੇ ਚਲੇ ਜਾਂਦੇ, ਆਪ ਤੁਰ ਕੇ ਜਾਂਦੇ। ਨਵਾਬ ਕੋਲ ਗਏ, ਮੈਂ ਸਿਰਫ ਅਰਜ਼ ਕਰ ਰਿਹਾ ਫਕੀਰੀ ਸ਼ਹਿਨਸ਼ਾਹੀ ਹੈ। ਨਵਾਬ ਦੌਲਤ ਖਾਂ ਬੈਠੇ, ਮਹਾਰਾਜ ਝੁਕੇ ਨਹੀਂ, ਹਜ਼ੂਰ ਨੇ ਦਸਤ ਪੰਜਾ ਆਪਣਾ ਹੱਥ ਵਧਾਇਆ, ਨਵਾਬ ਦੌਲਤ ਖਾਂ ਨੂੰ ਹੱਥ ਮਿਲਾਇਆ। ਥੱਲੇ ਬੈਠਿਆਂ ਹੋਇਆਂ ਨੇ ਕਿਹਾ, ਦੇਖੋ ਖਾਨ ਸਾਹਿਬ ਕਿ ਅੱਜ ਨਾਨਕ ਕੱਲ੍ਹ ਤੱਕ ਮੋਦੀ ਸੀ, ਅੱਜ ਉਹ ਤੁਹਾਡੇ ਨਾਲ ਦਸਤ ਪੰਜਾ ਹੱਥ ਮਿਲਾ ਰਿਹਾ ਹੈ, ਇਹ ਤੁਹਾਡੀ ਤੋਹੀਨ ਨਹੀਂ? ਇਹ ਸਿਰ ਝੁਕਾ ਕੇ ਸਜਦਾ ਕਿਉਂ ਨਹੀਂ ਕਰਦਾ? ਤੇ ਕਹਿੰਦੇ ਦੌਲਤ ਖਾਂ ਦੇ ਬੋਲਣ ਤੋਂ ਪਹਿਲਾਂ ਹਜ਼ੂਰ ਨੇ ਕਿਹਾ, ਚੇਤੇ ਰੱਖਿਓ ਖਿਰਸੀ ਬੰਦੇ ਸਿਰ ਝੁਕਾਉਂਦੇ ਹੁੰਦੇ ਨੇ, ਜਿਹਦੇ ਅੰਦਰ ਦੀ ਖਿਰਸ ਮਰ ਜਾਏ ਉਹਨੂੰ ਕਿਸੇ ਨਵਾਬ ਅੱਗੇ ਸਿਰ ਝੁਕਾਉਣ ਦੀ ਕੋਈ ਜ਼ਰੂਰਤ ਨਹੀਂ। ਮੈਨੂੰ ਕੋਈ ਖਿਰਸ ਨਹੀਂ, ਖਿਰਸ ਦਾ ਮਤਲਬ ਤਮਾ ਲਾਲਚ, ਮੈਨੂੰ ਕੋਈ ਲਾਲਚ ਨਹੀਂ। ਮੈਂ ਬੇਨਤੀ ਕਰਾਂ ਕਿ ਫਕੀਰੀ ਉਹਦੇ ਸਾਹਮਣੇ ਸਿਕੰਦਰ ਦੀ ਸ਼ਹਿਨਸ਼ਾਹੀ ਕੀ ਅਰਥ ਰੱਖਦੀ ਹੈ? ਉਹ ਫਕੀਰ ਬੜਾ ਮਸਤ ਬੈਠਾ ਤੇ ਮੈਂ ਸ਼ੁਰੂਆਤ ਕੀਤੀ ਹੈ, ਤਨ ਮਨ ਧਨ ਨਹੀਂ ਧੀਰੇ। ਬਾਦਸ਼ਾਹ ਉਹਦੇ ਦਰਸ਼ਨ ਕਰ ਲਈ ਗਿਆ। ਫਕੀਰ ਆਪਣੀ ਮੌਜ ਵਿੱਚ ਆ ਕੇ ਕੁਛ ਵੀ ਬੋਲ ਦਿੰਦਾ ਹੈ। ਬਾਦਸ਼ਾਹ ਨੇ ਸੋਚਿਆ ਜੇ ਕਿਸੇ ਨੌਕਰ ਮੰਤਰੀ ਸੰਤਰੀ ਨੂੰ ਲੈ ਕੇ ਗਿਆ, ਫਕੀਰ ਦਾ ਕੋਈ ਪਤਾ ਨਹੀਂ ਜ਼ਬਾਨ ਤੋਂ ਕੀ ਬੋਲ ਦੇਵੇ, ਮੈਂ ਇਕੱਲਾ ਜਾਵਾਂਗਾ। ਆਪਣੀ ਅਸਵਾਰੀ ਲੈ ਕੇ ਉਹ ਪਹੁੰਚ ਗਿਆ ਤੇ ਫਕੀਰ ਆਪਣੀ ਝੌਂਪੜੀ ਤੋਂ ਬਾਹਰ ਬੈਠਾ ਹੈ ਤੇ ਉਹਨੇ ਬਾਹਰ ਚਟਾਈ ਸੱਪ ਜੀ ਵਿਛਾਈ, ਇੱਕ ਚੇਲਾ ਉਹਦਾ। ਫਕੀਰ ਨੇ ਆਵਾਜ਼ ਦੇ ਕੇ ਕਿਹਾ, ਉਹ ਚੇਲਿਆ। ਚੇਲਾ ਭੱਜ ਕੇ ਆਇਆ, ਕਹਿਣ ਲੱਗਾ ਜਿਹੜੀ ਸੱਪ ਤੂੰ ਅੱਜ ਮੇਰੇ ਸਾਹਮਣੇ ਵਿਛਾਈ ਹੈ ਇਹਨੂੰ ਲਪੇਟ ਕੇ ਅੰਦਰ ਰੱਖ ਦੇ। ਉਹਨੇ ਕਿਹਾ, ਮਹਾਰਾਜ ਕੋਈ ਅਤਿਥੀ, ਕੋਈ ਮਹਿਮਾਨ, ਕੋਈ ਲੋੜਵੰਦ ਮਿਲ ਨਾ ਸਕਦਾ ਹੈ? ਕਹਿਣ ਲੱਗੇ, ਤੂੰ ਸਵਾਲ ਨਾ ਕਰ, ਸਿਰਫ ਤੂੰ ਸਾਡੀ ਗੱਲ ਮੰਨ। ਉਹਨੇ ਸਭ ਲਪੇਟੀ ਤੇ ਅੰਦਰ ਰੱਖ ਦਿੱਤੀ। ਬਾਦਸ਼ਾਹ ਆਇਆ, ਫਕੀਰ ਨੇਤਰ ਬੰਦ ਕਰਕੇ ਬੈਠਾ ਹੈ। ਉਹਨੇ ਦੇਖਿਆ ਬਾਦਸ਼ਾਹ ਨੇ ਕਿ ਨੇਤਰ ਬੰਦ ਨੇ, ਆਵਾਜ਼ ਦੇ ਕੇ ਕਹਿਣ ਲੱਗਾ, ਫਕੀਰ ਬਾਬਾ ਸਲਾਮ ਅਰਜ਼ ਕਰਨਾ। ਫਕੀਰ ਨੇ ਹੱਥ ਨਾਲ ਇਸ਼ਾਰਾ ਕਰਕੇ ਕਿਹਾ, ਬੈਠ ਜਾ। ਉਹਦੇ ਮਨ ਚ ਆਇਆ, ਸ਼ਾਇਦ ਮੇਰੇ ਬੋਲ ਨਹੀਂ ਪਹਿਚਾਣ ਸਕਿਆ, ਮੈਂ ਕੌਣ ਖਾਂ? ਉਹਨੇ ਦੂਜਾ ਸ਼ਬਦ ਕਿਹਾ ਬਾਦਸ਼ਾਹ ਨੇ ਕਿ ਫਕੀਰ ਬਾਬਾ ਕਿ ਮੈਂ ਬਾਦਸ਼ਾਹ ਸਲਾਮ ਅਰਜ਼ ਕਰਨਾ। ਉਹਨਾਂ ਫਿਰ ਇਸ਼ਾਰਾ ਕੀਤਾ, ਬੈਠ ਜਾ। ਜਦੋਂ ਤੀਜੀ ਵਾਰ ਅੰਦਰ ਦੇ ਹੰਕਾਰ ਨੂੰ ਸੱਟ ਵੱਜੀ, ਉਹਨੇ ਕਿਹਾ, ਤੁਸੀਂ ਅੱਖਾਂ ਖੋਲ ਕੇ ਦੇਖੋ ਮੈਂ ਕੌਣ ਖਾਂ? ਫਕੀਰ ਨੇ ਅੱਖਾਂ ਖੋਲ ਕੇ ਕਿਹਾ, ਮੈਂ ਤੇਰੇ ਪਹਿਲੇ ਸ਼ਬਦਾਂ ਤੋਂ ਹੀ ਪਹਿਚਾਣ ਗਿਆ ਸਾ ਤੂੰ ਕੌਣ ਹੈ, ਤੇ ਮੈਂ ਤੈਨੂੰ ਕਹਿ ਰਿਹਾ ਜ਼ਮੀਨ ਉੱਤੇ ਬੈਠ ਜਾ। ਉਹਦੇ ਮਨ ਚ ਆਇਆ ਵੀ ਮੇਰਾ ਚੋਲਾ ਇੰਨਾ ਕੀਮਤੀ,
ਹੁਣ ਬਾਦਸ਼ਾਹ ਦਾ ਚੋਲਾ ਕੋਈ ਮਾਮੂਲੀ ਦਾ ਨਹੀਂ, ਜਿਹਦੇ ਪੈਰਾਂ ਥੱਲੇ ਲੋਕ ਗਲੀਚੇ ਵਿਛਾਉਂਦੇ ਹੁਣ ਜੁੱਤੀ ਥੱਲੇ, ਉਹ ਫਕੀਰ ਦੀ ਜ਼ਬਾਨ 'ਚ ਇੰਨੀ ਜੋਸ਼ ਸੀ ਕਿ ਬਾਦਸ਼ਾਹ ਨਿੱਠ ਕੇ ਚੌਂਕੜੀ ਮਾਰ ਕੇ ਨਹੀਂ ਬੈਠਾ, ਉਹਨੇ ਆਪਣੇ ਚੋਗੇ ਨੂੰ ਪਿੱਛੋਂ ਚੁੱਕਿਆ, ਝੋਲੀ 'ਚ ਪਾ ਕੇ ਉਹ ਪੈਰਾਂ ਭਾਰ ਬੈਠ ਗਿਆ, ਪਿੱਠ ਜ਼ਮੀਨ ਉੱਤੇ ਨਿੱਠ ਕੇ ਨਹੀਂ ਬੈਠਿਆ। ਜਦੋਂ ਉਹ ਪੈਰਾਂ ਭਾਰ ਬੈਠਾ ਤੇ ਫਕੀਰ ਤਾੜੀ ਮਾਰ ਕੇ ਹੱਸਣ ਲੱਗ ਪਿਆ, ਆਵਾਜ਼ ਦੇ ਕੇ ਕਹਿੰਦਾ ਉਹ ਚੇਲੇ ਭੱਜ ਗਿਆ, ਅੱਜ ਮੈਂ ਤੈਨੂੰ ਇੱਕ ਤਮਾਸ਼ਾ ਦਿਖਾਵਾਂ। ਹੁਣ ਬਾਦਸ਼ਾਹ ਬੈਠਾ ਹੈ, ਫਕੀਰ ਬੋਲਦਾ ਆ ਦੌੜ ਕੇ ਚੇਲੇ ਨੂੰ ਮੈਂ ਤੈਨੂੰ ਤਮਾਸ਼ਾ ਦਿਖਾਵਾਂ। ਬਾਦਸ਼ਾਹ ਕਹਿੰਦਾ ਇੱਕ ਮੈਂ, ਦੂਜਾ ਨੌ, ਇਹਦਾ ਦਾਸ, ਤੀਜਾ ਫਕੀਰ, ਕਿਤੇ ਮੇਰਾ ਤੇ ਨਹੀਂ ਤਮਾਸ਼ਾ ਬਣ ਰਿਹਾ? ਸੋਚਿਆ ਜ਼ਰੂਰ ਪਰ ਸਮਝਿਆ ਨਹੀਂ। ਚੇਤੇ ਰੱਖਿਓ ਸੋਚਣ ਤੇ ਸਮਝਣ ਵਿੱਚ ਅੰਤਰ ਹੈ। ਉਹਨੇ ਕਿਹਾ ਮੇਰਾ ਤਮਾਸ਼ਾ ਤਾਂ ਨਹੀਂ, ਚੇਲਾ ਭੱਜ ਕੇ ਆਇਆ, ਕਹਿਣ ਲੱਗਾ ਫਕੀਰ ਬਾਬਾ ਕਿਹਦਾ ਤਮਾਸ਼ਾ? ਤੇ ਉਸ ਵਕਤ ਫਕੀਰ ਨੇ ਉਸ ਬੈਠੇ ਹੋਏ ਬਾਦਸ਼ਾਹ ਵੱਲ ਇਸ਼ਾਰਾ ਕਰਕੇ ਕਿਹਾ ਬੇਟਾ ਹਜ਼ਰਤ ਇਨਸਾਨ ਕਾ ਕੈਸਾ ਤਕਬਰ ਤੇਜ ਹੈ, ਹਜ਼ਰਤ ਇਨਸਾਨ ਕਾ ਕੈਸਾ ਤਕਬਰ ਤੇਜ ਹੈ, ਖਾਕ ਕਾ ਪੁਤਲਾ ਬਣਾ ਮਗਰ ਖਾਕ ਸੇ ਪਰਹੇਜ਼ ਹੈ, ਖਾਕ ਕਾ ਪੁਤਲਾ ਬਣਾ ਮਗਰ ਖਾਕ ਸੇ ਪਰਹੇਜ਼ ਹੈ। ਇਹ ਮਿੱਟੀ ਦਾ ਪੁਤਲਾ ਬਣਿਆ ਹੈ ਤੇ ਆਪਣੇ ਤਨ ਤੇ ਇੰਨਾ ਮਾਣ ਕਰਦਾ, ਜਿਸ ਮਿੱਟੀ ਵਿੱਚ ਕੱਲ ਨੂੰ ਤਨ ਨੂੰ ਮਿਲਣਾ ਇਹ ਮਿੱਟੀ ਤੋਂ ਨਬਰਦ ਕਰ ਰਿਹਾ ਹੈ, ਇਹ ਸਮਝਦਾ ਮੇਰਾ ਤਨ ਚੇਂਜ ਨਹੀਂ ਹੋਣਾ। ਸ਼ਾਇਦ ਇਹੀ ਕਾਰਨ, ਭਾਈ ਸਾਹਿਬ ਪੜ੍ਹਦੇ ਹੁੰਦੇ ਨੇ ਬਾਬੇ ਫਰੀਦ ਦੇ ਸ਼ਬਦ ਸਲੋਕ, ਤੇ ਮੈਂ ਥੋੜਾ ਜਿਹਾ ਅੱਜ ਭਗਤ ਜੀ ਦੇ ਬੈਠੀ ਧੰਨਾ ਜੀ ਦੇ ਤਿੰਨ ਇਹ ਪਵਿੱਤਰ ਸ਼ਬਦ ਲਏ ਨੇ, ਤਨ ਮਨ ਤੇ ਧਨ। ਬਾਬਾ ਫਰੀਦ ਨੂੰ ਪੁੱਛੋ ਤਨ ਚੇਂਜੇਬਲ ਕਿਵੇਂ ਹੈ, ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆ ਉੱਪਰ ਹੋਏ। ਇਹਦੇ ਅਰਥ ਵੀ ਬੜੇ ਗਹਿਰੇ ਨੇ। ਚੇਤੇ ਰੱਖਿਓ ਕਿ ਜਿਹੜਾ ਨਿਮਰਤਾ 'ਚ ਰਹਿੰਦਾ ਹੈ, ਜ਼ੋਰ ਵਾਲਾ ਨਿਵਾਣ ਦਾ ਯਤਨ ਕਰਦਾ, ਰੱਬ ਕਈ ਵਾਰੀ ਇਹੋ ਜਿਹਾ ਸਮਾਂ ਲਿਆਉਂਦਾ ਜਿਨ੍ਹਾਂ ਨੂੰ ਬੰਦਾ ਨਿਵਾਣ ਦਾ ਯਤਨ ਕਰਦਾ ਉਹਨਾਂ ਨੂੰ ਰੱਬ ਸ਼ਹਿਨਸ਼ਾਹੀਆਂ ਦਿੰਦਾ, ਤੇ ਜਿਹੜੇ ਝੁਕਾਉਣ ਦਾ ਯਤਨ ਕਰਦੇ ਨੇ ਉਹਨਾਂ ਨੂੰ ਭਿਖਾਰੀ ਬਣਾ ਕੇ ਰੱਖ ਦਿੰਦਾ। ਜਿਉਂਦਿਆਂ ਮਿੱਟੀ ਪੈਰਾਂ ਥੱਲੇ ਮਰਿਆ ਤੇ ਮਿੱਟੀ ਬੰਦੇ ਉੱਤੇ ਆ ਗਈ। ਬਾਬਾ ਸਾਹਿਬ ਨੇ ਇਸੇ ਕਰਕੇ ਤਨ ਦਾ ਜ਼ਿਕਰ ਕਰਦਿਆਂ ਕਿਹਾ ਫਰੀਦਾ ਜਿਨ ਲੋਇਣ ਜਗ ਮੋਇਆ, ਸੇ ਲੋਇਣ ਮੈਂ ਡਿੱਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਏ ਬਖਿੱਠ। ਭਗਤ ਤੰਨਾ ਜੀ ਪਹਿਲਾ ਸ਼ਬਦ ਕਹਿੰਦੇ ਨੇ ਨਿਸ਼ਾਨ, ਤੇਰਾ ਤਨ ਸਦੀਵ ਕਾਲ ਵਾਸਤੇ ਸਥਿਰ ਨਹੀਂ, ਇਹ ਤਬਦੀਲੀ ਵਿੱਚ ਆਏਗਾ, ਇਹ ਚੇਂਜ ਹੋਵੇਗਾ, ਇਹਨੂੰ ਕੋਈ ਰੋਕ ਨਹੀਂ ਸਕੇਗਾ। ਦੂਸਰੀ ਗੱਲ, ਜੇ ਤਨ ਟਿਕਾ ਵਿੱਚ ਨਹੀਂ ਤੇ ਮਨ ਕਿਹੜਾ ਤੇਰਾ ਟਿਕਾ ਵਿੱਚ ਹੈ? ਜਦੋਂ ਮਨ ਦੀ ਆਪਾਂ ਗੱਲ ਕਰਨੇ, ਉਂਝ ਵੈਸੇ ਜੇ ਥੋੜਾ ਜਿਹਾ ਅਸੀਂ ਧਿਆਨ ਨਾਲ ਦੇਖੀਏ, ਮਨ ਦੀ ਗੱਲ ਸਾਰੇ ਕਰਨੇ ਆ ਪਰ ਮਨ ਨੂੰ ਸਾਧਨ ਦੀ ਗੱਲ ਨਹੀਂ ਕਰਦੇ। ਇਹ ਤਾਂ ਸਾਰੇ ਕਹਿੰਦੇ ਆ ਮਨ ਨਹੀਂ ਟਿਕਦਾ, ਜੇ ਨਹੀਂ ਟਿਕਦਾ ਤੇ ਇਹਨੂੰ ਟਿਕਾਇਆ ਕਿਵੇਂ ਜਾ ਸਕਦਾ ਹੈ? ਤਨ ਮਨ ਧਨ ਨਹੀਂ ਧੀਰੇ। ਹੁਣ ਮਨ ਵੱਲ ਝਾਤੀ ਮਾਰ ਕੇ ਦੇਖੋ, ਆਪਾਂ ਜਿਤਨੇ ਇੱਥੇ ਬੈਠੇ ਹਾਂ ਨਾ, ਸੱਚ ਹੈ ਜੇ ਮੇਰੀ ਬੇਨਤੀ, ਇਹਨੂੰ ਮਹਿਸੂਸ ਨਾ ਕਰਿਓ, ਜੋ ਕੁਝ ਸਾਡੇ ਮਨ 'ਚ ਫੁਰਨੇ ਉੱਠਦੇ ਪਏ ਨੇ ਇਹਨੂੰ ਕਾਗਜ਼ ਉੱਤੇ ਅੱਖਰਾਂ ਦੀ ਸ਼ਕਲ ਦੇ ਦਿਓ। ਸੱਚ ਇਵੇਂ ਬੰਦਾ ਆਪਣੇ ਅੰਦਰ ਦੇ ਫੁਰਨੇ ਖੁਦ ਕਿਸੇ ਦੂਜੇ ਕੋਲ ਨਹੀਂ ਪੜ ਸਕਦਾ। ਇਹ ਟਿਕਾ 'ਚ ਕਿੱਥੇ ਹੈ? ਇਹ ਇੰਨਾ ਤੇਜ਼ ਹੈ, ਸਭ ਤੋਂ ਜ਼ਿਆਦਾ ਤੇਜ਼ ਹੈ ਅੱਜ ਲਾਈਟ ਦੀ ਰਫ਼ਤਾਰ। ਜਦੋਂ ਆਪਾਂ ਰਾਕਟ ਵੀ ਚੜ੍ਹਦੇ ਨੇ ਉਹਨਾਂ ਨੂੰ ਸੂਰਜ ਦੀ ਰੋਸ਼ਨੀ ਦੇ ਪੈਮਾਨੇ ਤੇ ਉਹਨਾਂ ਦੀ ਗਿਣਤੀ ਮਿਣਤੀ ਹੁੰਦੀ। ਸੂਰਜ ਦੀ ਲਾਈਟ ਆ ਲਾਈਟ, ਇਹਦੀ ਰਫ਼ਤਾਰ ਬਹੁਤ ਤੇਜ਼ ਹੈ। ਪਰ ਮੈਂ ਬੇਨਤੀ ਕਰਾਂ, ਮਨ ਸੂਰਜ ਦੀ ਲਾਈਟ ਦੀ ਸਪੀਡ ਨੂੰ ਵੀ ਪਿੱਛੇ ਛੱਡ ਜਾਂਦਾ ਹੈ। ਇੱਕ ਖਿੰਨ ਵਿੱਚ ਇਹ ਸੱਤਾ ਸਮੁੰਦਰਾਂ ਤੋਂ ਪਾਰ ਵੀ ਹੋ ਹੁੰਦਾ ਹੈ ਤੇ ਇੱਕ ਖਿੰਨ ਵਿੱਚ ਇਹ ਪਤਾਲਾਂ ਵੱਲ ਵੀ ਚਲਾ ਜਾਂਦਾ। ਇੱਥੇ ਟਿਕਾ ਕਿੱਥੇ ਹੈ? ਤਾਂ ਹੀ ਬਾਬਾ ਸਾਹਿਬ ਨੇ ਕਿਹਾ ਕਬੂ ਜੀੜਾ ਊਬ ਚੜ੍ਹਤ ਹੈ, ਕਬੂ ਜਾਏ ਪਿਆਲੇ, ਲੋਭੀ ਜੀੜਾ ਥਿਰਨਾ ਰਹਿਤਾ ਚਾਰੇ ਕੁੰਡਾਂ ਭਾਲੇ। ਇਹ ਟਿਕਦਾ ਕਿੱਥੇ ਹੈ? ਇਸੇ ਕਰਕੇ ਸਤਿਗੁਰੂ ਨੇ ਆਹ ਦੇਖੋ ਨਿਆਣੇ ਨੇ, ਕਦੀ ਨਿਆਣਾ ਤੁਸੀਂ ਜਾਗਦਾ ਟਿਕਦਾ ਦੇਖੇ? ਸੱਚ ਇਵੇਂ ਬੱਚਾ ਕਦੀ ਨਹੀਂ ਟਿਕਦਾ। ਉਹ ਚੰਚਲ ਮਾਤੇ ਉਹਦੀ
ਇੱਥੋਂ ਤੱਕ ਕੁਛ ਨਹੀਂ ਹੋਵੇਗਾ। ਜਿਹੜਾ ਕੱਪੜਾ ਤੁਸੀਂ ਦਿਓਗੇ ਉਹ ਕੱਪੜੇ ਨੂੰ ਮੂੰਹ ਚ ਪਾ ਕੇ ਚਿੱਥੀ ਜਾਏਗਾ, ਬੱਚੇ ਦਾ ਅੰਗ ਨਹੀਂ ਟਿਕਦੇ। ਗੁਰਦੇਵ ਕਹਿੰਦੇ ਨੇ ਜਿਸ ਤਰ੍ਹਾਂ ਬੱਚੇ ਦਾ ਤਨ ਨਹੀਂ ਟਿਕਦਾ, ਇਸੇ ਤਰ੍ਹਾਂ ਵੱਡੇ ਵੱਡੇ ਬੰਦਿਆਂ ਦੇ ਮਨ ਨਹੀਂ ਟਿਕਦੇ। ਕਾਇਆ ਨਗਰ ਇੱਕ ਬਾਲਕ ਬਸਿਆ, ਤਨ ਮਨ ਧਰਨੀ ਤੀਰੇ। ਕਾਇਆ ਨਗਰ ਇੱਕ ਬਾਲਕ ਬਸਿਆ, ਖਿਨ ਪਲ ਥਿਰ ਨਾ ਰਹਾਈ, ਅਨਕ ਉਪਾਵ ਜਤਨ ਕਰ ਥਾਕੇ ਬਾਰੰਗ ਬਾਰ, ਭਰਮਾਈ ਟਿਕਦੇ ਨਹੀਂ ਪਿਆ। ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਉਹਨਾਂ ਦੀ ਰਚਨਾ ਵਿੱਚ ਕਵਿਤ ਹੈ, ਭਗਤ ਨਾਮਦੇਵ ਵਾਹਿਗੁਰੂ ਧੰਨਾ ਜੀ ਦੇ ਸ਼ਬਦ ਦੀ ਵਿਆਖਿਆ ਲਈ ਉਹਨਾਂ ਨੇ ਬੜਾ ਸੋਹਣਾ ਇੱਕ ਬਚਨ ਕਿਹਾ। ਕਹਿਣ ਲੱਗੇ ਖਗਪਤ ਪਰਬਲ ਪਰਾਕਰਮੀ ਪਰਮਹੰਸ, ਸ਼ਬਦ ਸਾਰੇ ਸੁਣਨ ਵਾਲੇ ਨੇ, ਮਨ ਨਹੀਂ ਟਿਕਦਾ। ਖਗਪਤ ਪਰਬਲ ਪਰਾਕਰਮੀ ਪਰਮਹੰਸ, ਚਾਤੁਰ ਚਤੁਰ ਮੁਖ ਚੰਚਲਾ ਚਪਲ ਹੈ। ਖਗਪਤ, ਖਗ ਦਾ ਅਰਥ ਪੰਛੀ, ਪਤ ਦਾ ਅਰਥ ਹੈ ਰਾਜਾ ਪਤੀ, ਪੰਛੀਆਂ ਦਾ ਰਾਜਾ ਗਰੁੜ ਹੈ, ਗਰੁੜ ਦੀ ਉਡਾਰੀ ਬਹੁਤ ਤੇਜ ਹੈ। ਪਰ ਭਾਈ ਸਾਹਿਬ ਕਹਿੰਦੇ ਨੇ ਗਰੁੜ ਪੰਛੀ ਤੇਰੀ ਉਡਾਰੀ ਵੀ ਮਨ ਦਾ ਮੁਕਾਬਲਾ ਨਹੀਂ ਕਰ ਸਕਦੀ। ਮਨ ਜਿੱਥੋਂ ਤੱਕ ਉਡਾਰੀਆਂ ਮਾਰਦਾ ਉੱਥੇ ਤੱਕ ਗਰੁੜ ਪੰਛੀ ਵੀ ਨਹੀਂ ਪਹੁੰਚ ਸਕਦਾ। ਪਰਬਲ ਪਰਾਕਰਮੀ, ਸਿਆਣਾ ਬੜਾ ਹੈ, ਏਡਾ ਸਿਆਣਾ ਹੈ, ਆ ਜਿਹੜੀਆਂ ਸਹੂਲਤਾਂ ਸੀ ਵਰਤਨੇ ਪਏ, ਲਾਈਟ ਜਗਾਈਏ, ਕਿਸੇ ਦਾ ਮਨ ਸਿਆਣਾ ਬਣਿਆ ਤੇ ਲਾਈਟ ਪੈਦਾ ਕਰਕੇ ਚਲਾ ਗਿਆ। ਇੰਨਾ ਸਿਆਣਾ ਹੈ, ਇਹ ਮੁਰਦੇ ਬੰਦੇ ਨੂੰ ਵੀ ਜਵਾਨ ਦਾ ਯਤਨ ਕਰਦਾ ਹੈ। ਪਰਬਲ ਪਰਾਕਰਮੀ ਪਰਮਹੰਸ, ਚਤੁਰ ਚਲਾਕ ਬੜੇ, ਚਤੁਰਮੁਖ ਚੌਂ ਮੂੰਹਾਂ ਹੈ, ਚੰਚਲਾ ਚਪਲ ਹੈ। ਸੱਚ ਇਵੇਂ ਕਿ ਬਿਜਲੀ ਜਿਹੜੀ ਅਸਮਾਨ ਵਿੱਚ ਚਮਕਦੀ ਏ, ਮਨ ਤਾਂ ਚਮਕਦੀ ਕੋਈ ਬਿਜਲੀ ਨਾਲੋਂ ਵੀ ਜ਼ਿਆਦਾ ਚੰਚਲ ਹੈ। ਮੈਂ ਸਿਰਫ ਬੇਨਤੀ ਕਰਨੀ ਹੈ, ਤਨ ਮਨ ਧਨ ਨਹੀਂ ਧੀਰੇ। ਤੀਸਰਾ ਸ਼ਬਦ ਵਰਤਿਆ ਧਨ, ਮਨ ਵੀ ਨਹੀਂ ਟਿਕਦਾ ਪਿਆ। ਧਨ ਨੇ ਇੱਕ ਦਿਨ, ਮਹਾਰਾਜ ਕਹਿੰਦੇ ਨੇ ਇਹਨੇ ਵੀ ਕਿਹੜਾ ਟਿਕ ਜਾਣਾ ਹੈ। ਇੱਕ ਛੋਟੀ ਜਿਹੀ ਮੈਂ ਬੇਨਤੀ ਕਰਾਂਗਾ, ਦੇਖੋ ਅੱਜ ਦਾ ਜਿਹੜਾ ਸਾਡਾ ਢਾਂਚਾ ਹੈ ਨਾ, ਇਹ ਘਰ ਘਰ ਦਾ ਦੁਖਾਂਤ ਹੈ। ਭਾਈ ਸਾਹਿਬ ਬੈਠੇ ਨੇ, ਅਸੀਂ ਲੋਕ ਨਿਕਲੇ ਹਾਂ ਗਰੀਬੀ ਵਿੱਚੋਂ ਤੇ ਸੰਘਰਸ਼ ਵਿੱਚੋਂ, ਇਹ ਸੱਚਾਈ ਹੈ। ਪਰ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਨਾ, ਤੁਸੀਂ ਬੈਠੇ ਹੋ, ਪਤਾ ਨਹੀਂ ਕਿੰਨੀ ਮਿਹਨਤ ਮੁਸ਼ਕਤ ਮਜ਼ਦੂਰੀ ਕਰਕੇ ਘਰ ਬਣਾਉਂਦੇ ਹੋ, ਤੇ ਜਿਹੜਾ ਕੋਠੀ 'ਚ ਜੰਮਦਾ ਹੈ ਨਾ, ਉਹਨੂੰ ਕੋਈ ਪਤਾ ਨਹੀਂ ਪਿਓ ਦੇ ਢਾਰੇ ਦਾ ਤੇ ਪਿਓ ਦੀ ਚੌਂਪੜੀ ਦਾ, ਉਹਨੂੰ ਕੋਈ ਸਮਝ ਨਹੀਂ, ਉਹਨੂੰ ਅਹਿਸਾਸ ਹੀ ਨਹੀਂ। ਇਹੀ ਕਾਰਨ ਕਿ ਅੱਜ ਕੱਲ੍ਹ ਦੇ ਨੌਜਵਾਨ, ਮੈਨੂੰ ਬਖਸ਼ ਦਿਆ ਜੇ, ਮਾਂ ਬਾਪ ਘਰ 'ਚ ਨੇ ਆਪਣਾ ਕਮਰਾ ਖੋਲਿਆ, ਬਾਹਰ ਦੇਖਣ ਨੂੰ ਮਿਲਦਾ ਭਾਈ ਸਾਹਿਬ ਜਾਂਦੇ, ਕਮਰਾ ਖੋਲਿਆ, ਕੰਪਿਊਟਰ ਔਨ ਕੀਤਾ, ਅੰਦਰੋਂ ਚਿਟਕਣੀ ਮਾਰ ਲਈ, ਉਹ ਪੁੱਛਦੀ ਕੋਈ ਨਹੀਂ ਮਾਂ ਬਾਪ ਨੂੰ ਤੁਸੀਂ ਕੁਝ ਖਾਏ ਵੀ ਹੋ ਕੇ ਨਹੀਂ। ਇਹ ਸੱਚਾਈ ਹੈ। ਤੇ ਜਿਹੜਾ ਬੀਠੁਲ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਇਆ, ਇਹ ਕਿੱਥੋਂ ਆਇਆ ਹੈ? ਬੀਠੁਲ ਦਾ ਅਰਥ ਹੁੰਦਾ ਬੈਠ ਜਾ। ਕਹਿੰਦੇ ਨੇ ਇੱਕ ਭਗਤ ਮਾਂ ਦੇ ਚਰਨਾਂ ਦੀ ਰੋਜ਼ ਸੇਵਾ ਕਰਦਾ ਸੀ, ਤੇ ਰੋਜ਼ ਪਰਮਾਤਮਾ ਦੀ ਭਗਤੀ, ਉਹਦੇ ਦਰਸ਼ਨਾਂ ਦੀ ਸਿੱਖ ਰੱਖਣੀ। ਇੱਕ ਦਿਨ ਨੇਮ ਨਾਲ ਮਾਂ ਦੇ ਚਰਨ ਕੁੱਟਣ ਲੱਗਾ, ਕਹਿੰਦੇ ਨੇ ਭਗਵਾਨ ਪ੍ਰਗਟ ਹੋਏ ਤੇ ਉਹਨੇ ਇੱਕੋ ਗੱਲ ਕਹੀ, ਬੀਠੁਲ ਆ ਇੱਟ ਉੱਤੇ ਬੈਠ ਜਾ, ਕਿਉਂਕਿ ਮੈਂ ਜੇ ਮਾਂ ਦੇ ਚਰਨਾਂ ਦੀ ਸੇਵਾ ਕਰ ਰਿਹਾ। ਦੇਖੋ ਇੱਕ ਬੜੀ ਵੱਡੀ ਖੇਡ ਸੀ। ਮੈਂ ਸਿਰਫ ਬੇਨਤੀ ਕਰਾਂ ਕਿ ਤਨ ਵੀ ਟਿਕਣਾ ਨਹੀਂ, ਮਨ ਵੀ ਟਿਕਣਾ ਨਹੀਂ, ਤੇ ਮੰਨਾ ਜੋ ਕੁਝ ਇਕੱਠਾ ਕਰੀ ਜਾਂਦਾ ਇਹਨਾਂ ਕਿਹੜੇ ਟਿਕੇ ਰਹਿਣਾ ਹੈ? ਕਿ ਧਨ ਸਦੀਵ ਕਾਲ ਲਈ ਹੈ, ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਵੀ ਤਾਂ ਇੱਕ ਤੁੱਕ ਹੈ। ਆ ਜਦੋਂ ਭਾਦੋਂ 'ਚ ਬੱਦਲ ਵਰਸਦਾ ਹੈ ਨਾ, ਤੇ ਉਦੋਂ ਬਾਅਦ ਸੂਰਜ ਨਿਕਲਦਾ, ਤੇ ਜਦੋਂ ਸੂਰਜ ਨਿਕਲਦਾ ਉਹਦੀਆਂ ਕਿਰਨਾਂ ਚਮੜੀ ਨੂੰ ਇਸ ਤਰ੍ਹਾਂ ਤੰਗ ਦੁੱਖ ਦਿੰਦੀਆਂ ਨੇ ਜਿਵੇਂ ਸੂਲਾਂ ਚੁੱਭਦੀਆਂ ਹੋਣ, ਤੇ ਸਿਰ ਤੇ ਬੱਦਲ ਆ ਜਾਏ, ਤੇ ਅਸੀਂ ਕਹਿੰਦੇ ਹਾਂ ਵਾਹ ਵਾਹ ਠੰਡ ਪੈ ਗਈ। ਭਗਤ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਨੇ, ਭਲੇ ਲੋਕੋ ਜਿਹੜੀ ਬੱਦਲ ਦੀ ਛਾਂ ਅੱਜ ਤੇਰੇ ਸਿਰ ਤੇ ਆਈ ਏ, ਚੇਤੇ ਰੱਖੀ, ਇਹਦਾ ਭਰੋਸਾ ਨਾ ਕਰੀਏ, ਕਈਆਂ ਦੇ ਸਿਰ ਤੋਂ ਲੰਘ ਕੇ ਆਈ ਹੈ। ਕਿ ਬੱਦਲ ਦੀ ਛਾਂ ਟਿਕੀ ਰਹੇਗੀ? ਸੱਚ ਇਵੇਂ ਕਿ ਆ ਸਿਆਲ ਦੀਆਂ ਰਾਤਾਂ ਨੇ ਬਾਹਰ ਕਾਗਜ਼ ਕੋਈ ਬਾਲ ਕੇ ਸੇਕੇ, ਕੱਖ ਬਾਲ ਕੇ ਸੇਕੇ, ਕਿੰਨੀ ਕੁ ਦੇਰ ਤੱਕ ਕੱਖ ਰਾਤ ਚੱਲਣਗੇ? ਕੱਖ ਸਵਾਹ ਹੁੰਦਿਆਂ ਦੇਰੀ ਨਹੀਂ ਲੱਗਦੀ, ਬੱਦਲਾਂ ਦੀ ਛਾਂ ਉੱਡਦਿਆਂ ਦੇਰੀ ਨਹੀਂ ਲੱਗਦੀ। ਖੜਾਂ ਦਾ ਪਾਣੀ ਉੱਚੇ ਖੇਤਾਂ ਵਿੱਚ ਚੜ ਜਾਏ ਤੇ ਮਤ ਸੋਚ ਕੇ ਪਾਣੀ ਦੀ ਲੋੜ ਨਹੀਂ, ਹੜ ਦੇ ਦਰਿਆ ਚੜ੍ਹਦੇ ਵੀ ਬੜੀ ਛੇਤੀ ਨੇ ਤੇ ਉਤਰਦੇ ਵੀ ਬੜੀ ਛੇਤੀ ਨੇ। ਇਹ ਮਾਇਆ ਦੀ ਕਹਾਣੀ ਤਾਂ ਬੱਦਲਾਂ ਦੀ ਛਾਂ ਹੈ, ਜਿਹੜੀ ਅੱਜ ਤੇਰੇ ਸਿਰ ਉੱਤੇ ਠੰਡ ਪੀ ਦਿੰਦੀ ਹੈ, ਕਈਆਂ ਦੀ ਤਜੋਰੀ ਵਿੱਚੋਂ ਪਹਿਲਾਂ ਨਿਕਲ ਕੇ ਆਈ, ਸਦਾ ਲਈ ਨਹੀਂ।
एक अखां दी अग है। तां ही सतगुरु ने बाणी विच कहा माई माया शाल तृण की अगन मेघ की छाया गोबिंद भजन मिल खड़का जल। एक शब्द गुरु ग्रंथ साहिब विच आउंदा है तन मन धानी तीरे मैं प्रकरण तो दूर नहीं जा रहा, मैं सिर्फ भगत जी का शब्द लिया है। वह शब्द कह ज्यो मद माखी त्यों सठोर रस जोर जोर धन की आ जिमें शहद की मखी एक एक फुल ते बैठ के धन वो मकरंद चूसदी है ते नाल कहिंदी है अज नहीं छकना जदों छत्ता पूर्ण तौर ते भर जाएगा मैं उदों इहदा रस माणांगी। गुरु ग्रंथ साहिब च कबीर जी कहिंदे ओ भोलीए मखीए तू सिर्फ अपनी संघर्ष कर तू मेहनत कर करके फुलां उत्तों मकरंद चूस चेते रखी जिदन तेरा शहद पकना है तेनू खाना नसीब नहीं होना तेरे मुंह दे विच सवा पाणगे ते निचोड़ के शायद किसी होर ने ले जाना है। सच एवे साडे घरां च यही हुंदा है मापे विचारे शायद दी मक्खी दी तरह कट्ठे करदे रहिंदे ने ते जदों सुख दा वेला हुंदा पुत पोते मोटरसाइकलां लैके सब कोई निचोड़ के घरों बाहर ले जांदे इहनू महसूस ना करियो सच्चाई है। बाबा जी ने कहा ज्यो मधमाखी त्यों सठोर रस जोर जोर धन किया मरती बार लिहो लिहो करिए भूत रहन क्यों दिया। एक सतगुरु का अमृत बचन है गुरु ग्रंथ साहिब की पवित्र बाणी विच मैं तां तुक लई भगत जी ने पहली तो गुरु ग्रंथ साहिब च कही तन भी थिर नहीं मन भी थिर नहीं ते धन जिन्हों तू कहना यह किहड़ा थिर है। सतगुरु के अमृत बचना विच एक पवित्र श्लोक है कबीर साहब जी का वह श्लोक है कबीर कौडी कौडी जोर कै जोरे लाख करोड़ चलती बार ना कच्छ मिलो लई लंगोटी तोर लंगोटी दर थे वांसली। भगत जी ने तीन गल्लां पहली तुक विच कहियां ते अगे मैं दो शब्द तुहानू होर सुनाने चाहना। एक तो सुना दिता गोबिंद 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 सिंह नाम दिओ मन लीना। दूजा शब्द है भगत धन्ना जी की आस्था ते तीसरा शब्द है गल ध्यान नाल सुनियो लगेगा इंज के शब्द एक दूजे दे विपरीत ने पर थोड़ा जा समझन दा तरीका जा विपरीत नहीं। पहला उन्हां दी परमात्मा प्रति आस्था देखो कहिंदे ओह भरमण वाले चित तू भरम ना तू चिंता ना कर परमात्मा तेनू रोजी देगा। कहिंदे जिस दिन मां दे पेट दे पानी विच देखो मैं अर्थ कर रहा इहनू ध्यान नाल सुनियो जिस दिन मां दे उदर दे पानी विच तू पुठा लटकिया तेरे चार चफेरे तपश अग सी जे परमात्मा ने मां दे पेट दी पट विच भी तेनू रोजी दे दित्ती तू चिंता क्यों करना परमात्मा तेनू सारी जिंदगी रोटी देगा। पर अपनी लोड़ पई कहन लगे गोपाल तेरा आरता जो जन तुमरी भगत ग्रंथे तिनके काश वारता। मैं तां कहा भी किते विपरीतता नहीं पहला शब्द राग आसा विच रे चित चेतस कीनी दयाल दमोदर ओ मेरे चित तू दयालु परमात्मा नू क्यों नहीं चेते करदा बिबै ना जानस कोई जे तावें ब्रह्मांड खंड को करता करे सो खोई। अगली तो कह जननी केरे जन्म देण वाली मां जननी केरे उदर उदक में उदर ते उदक दो शब्द ने क्योंकि पानी विच ही तां पनपदा है जीव। जननी केरे उदर उदक में पिंड किया दस द्वारा आ दस दरवाजियां वाला रब ने शहर बना दिता पिंड बना दिता दे आहार अग्न में राखा है ऐसा खसम हमारा। देखो एक हल वाहन वाले का भरोसा रब ते किन्ना। भाई इंद्रजीत सिंह हुणी नाल सन असीं दूर तक देखण गए सरों सी उदों मैं कई वारी सोचदा सां कि आपां दा सिर्फ कमरी बनांदे रह गए पूजा रूम बना लिया बाबा जी का कमरा बन गया। मैं कहना जिन्हें रब नूं पाणा सी ओह मारूथल विच बैठा कूकी गया लोक मंदरां विच पत्थर पूजदे रहे रब खूह ते बैठा होया पा के चला गया। अजकल कई वारी सियाणे सुणांदे वी नहीं जोक वी जिथों दे एड्रैस दित्ते हुंदे ने उत्थे बैठा कोई नहीं जे बैठा किसी होर ता। बुले ने कहा सी बुलिया ठाकर द्वारे ना जाई इहनू नैगेटिव ना लिया जे जिथे मोमन भोग लवाए विच मसींदी पैंदे धक्के मुल्ला त्यूड़ी पाए। एड्रैस तो यही है ना रब रहिंदा पे मंदिर गुरुद्वारा भाई साहब जिक्र कर रहे सन आ शब्द उन्होंने बड़ा वरत्या मैं नहीं वरतना वो शब्द से
ਬੁੱਲਾ ਕਹਿੰਦਾ ਹੈ ਕਿ ਠਾਕਰ ਦੁਆਰੇ ਨਾ ਜਾਈ ਜਿੱਥੇ ਮੋਮਨ ਭੋਗ ਲਵਾਏ, ਵਿੱਚ ਮਸੀਤੀ ਪੈਂਦੇ ਧੱਕੇ ਮੁੱਲਾ ਤਿਊੜੀ ਪਾਏ। ਅਮੀਰ ਜਾਦਿਆਂ ਨੇ ਬੂਹੇ ਉੱਤੇ ਚੋਬਦਾਰ ਬਹਾਏ, ਕਹਿਣ ਲੱਗੇ ਬੁੱਲਿਆ ਮਲ ਦਰਵਾਜ਼ਾ ਰੱਬ ਸੱਚੇ ਦਾ ਜਿੱਥੋਂ ਦਿਲ ਦਾ ਫਿਕਰ ਮਿਟ ਜਾਏ। ਉਹ ਰੱਬ ਦਾ ਦਰਵਾਜ਼ਾ ਕੀ ਹੈ, ਕਿਹੜਾ ਦਰਖ ਹੈ ਉਹਦਾ? ਬਾਹਰ ਦੇ ਪੂਜਾ ਸਥਲ ਬੰਦ ਕੀਤੇ ਜਾਂਦੇ ਨੇ, ਜਿਹਦੇ ਅੰਦਰ ਰੱਬ ਦੇ ਬੂਹੇ ਖੁੱਲ ਜਾਣ ਉਹ ਬਾਹਰ ਦੇ ਮੰਦਰ ਵੀ ਕਮਾ ਕੇ ਆ ਜਾਂਦੇ। ਨਾਮਦੇਵ ਜੀ ਨੇ ਕੀ ਕੀਤਾ, ਪੱਥਰ ਦੇ ਮੰਦਰ ਚੋਂ ਧੱਕੇ ਮਾਰੇ, ਪਰ ਦਿਲ ਮੰਦਰ ਵਿੱਚੋਂ ਠਾਕੁਰ ਨੂੰ ਕੌਣ ਕੱਢੇਗਾ ਜੋ ਦਿਲ ਮੰਦਰ ਵਿੱਚ ਬਿਰਾਜਮਾਨ ਹੈ। ਮੈਂ ਸਿਰਫ ਸੰਖੇਪ ਜਿਹਾ, ਭਗਤ ਜੀ ਕਹਿੰਦੇ ਨੇ ਕਿ ਜਨਨੀ ਕੇਰੇ ਉਧਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰੱਖ ਹੈ ਐਸਾ ਖਸਮ ਹਮਾਰਾ। ਅਗਲਾ ਬਚਨ, ਕੁੰਮੀ ਜਲ ਮੈਂ ਕੱਛੂ ਕੁੰਮੀ ਪਾਣੀ ਵਿੱਚ, ਤਨ ਤਿਸ ਬਾਹਰ, ਤਨ ਦਾ ਅਰਥ ਬੱਚਾ, ਉਹਦੇ ਬੱਚੇ ਉਹਦੇ ਅੰਡੇ, ਆਂਡੇ ਬਾਹਰ ਨੇ। ਕੱਛੂ ਕੁੰਮੀ ਕਦੀ ਆਂਡਿਆਂ ਤੇ ਨਹੀਂ ਬਹਿੰਦੀ, ਕਿਉਂਕਿ ਉਹ ਆਂਡਾ ਦੇ ਕੇ ਪਾਣੀ ਚਲੀ ਜਾਂਦੀ ਹੈ, ਫਿਰ ਉਹ ਧਿਆਨ ਨਾਲ ਪਾਣੀ ਸੱਟਦੀ ਆਂਡੇ ਵਾਲੇ ਪਾਸੇ। ਇਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਕੱਛੂ ਆਂਡਾ ਧਿਆਨ ਤਰ ਕਰ ਪਰ ਪੱਕ ਨਦੀ ਵਿੱਚ ਆਉਣਾ। ਉਹ ਆਂਡੇ ਦਾ ਧਿਆਨ ਟਿਕਾਉਂਦੀ, ਉਹਦੇ ਧਿਆਨ ਨਾਲ ਆਂਡੇ ਵਿੱਚ ਉਹਦਾ ਬੱਚਾ ਵਿਕਾਸ ਕਰਦਾ, ਧਿਆਨ ਨਾਲ ਆਂਡਾ ਤੋੜਦੀ ਏ, ਤੇ ਧਿਆਨ ਨਾਲ ਮਾਂ ਬੱਚੇ ਨੂੰ ਆਪਣੇ ਕੋਲ ਲਿਆਉਂਦੀ। ਦੇਖੋ ਉਸ ਇੱਕ ਮਹਾਂਪੁਰਖ ਦਾ ਅਨੁਭਵ, ਉਹ ਕਿਸੇ ਸਕੂਲ ਚ ਪੜ੍ਹਨ ਤੇ ਨਹੀਂ ਨਾ ਗਏ, ਤੇ ਅੱਜ ਸੱਚੀ ਗੱਲ ਇਹ ਜੇ ਜੇਤਾ ਪੜ੍ਹਿਆ ਤੇਤਾ ਕੜਿਆ। ਮਹਾਰਾਜ ਜੀ ਨੇ ਕਿਹਾ, ਕਹਿੰਦੇ ਕਈ ਵਾਰੀ ਗੁਰਮਤ ਸਾਚੀ ਖੁੱਜਤ ਦੂਰ, ਬਹੁਤ ਸਿਆਣਪ ਲੱਗਾ ਧੂਰ। ਇਹ ਗੱਲ ਯਾਦ ਰੱਖਿਓ, ਪ੍ਰੇਮਾ ਭਗਤੀ ਨਾਲ ਤੇ ਪਾਇਆ ਜਾ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ 'ਚ ਕੋਈ ਤੁਕ ਦਿਖਾ ਦਿਓ ਜਿੱਥੇ ਕਿਹਾ ਹੋਵੇ ਸਿਆਣਾ ਬਣ ਰੱਬ ਤੈਨੂੰ ਸਿਆਣਪ ਨਾਲ ਮਿਲੇਗਾ। ਪਹਿਲੀ ਪੌੜੀ 'ਚ ਕਹਿ ਦਿੱਤਾ, ਸਹਿਸ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੈ ਨਾਲ, ਨਾ ਤੂੰ ਆਵੇਂ ਵਸ ਕਿਤੇ ਸਿਆਣਪੈ। ਮਹਾਰਾਜ ਤੇ ਇੱਥੋਂ ਤੱਕ ਕਿਹਾ, ਜਿੰਨਾ ਸਿਆਣਾ ਬਣਨਾ ਰੱਬ ਓਨੀ ਕੁ ਹੋਰ ਰੱਸੀ ਤੇਰੀ ਬਣਾ ਦਿੰਦਾ ਤੇਰੇ ਗੱਲ 'ਚ ਫਾਈ ਪਾਉਣ ਲਈ। ਬਹੁਤ ਸਿਆਣਪ ਜਮਕਾ ਭਉ ਵਿਆਪੈ, ਸਿਆਣਪ ਨਹੀਂ ਅੰਦਰ ਦੀ ਭਾਵਨਾ। ਉਹ ਮਹਾਂਪੁਰਖ ਅਗਲਾ ਬਚਨ ਕਹਿੰਦਾ, ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਖੀਰ ਤੇ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਅਗਲੀਆਂ ਤੁਕਾਂ ਨੇ ਤਿੰਨ ਉਦਾਹਰਨਾਂ ਦਿੱਤੀਆਂ। ਮਾਂ ਦੇ ਪੇਟ ਵਿੱਚ ਰੱਬ ਰੋਜ਼ੀ ਦਿੰਦਾ, ਉਹ ਧੰਨਿਆ ਚੇਤੇ ਰੱਖੀ ਕੱਛੂ ਕੁੰਮੀ ਦੇ ਬੱਚੇ ਨੂੰ ਪਾਲੀ ਬੈਠਾ ਧਿਆਨ ਨਾਲ। ਤੇ ਤੀਸਰਾ ਸ਼ਬਦ ਕਿਹਾ, ਪੱਥਰ ਦੇ ਕੀੜੇ ਨੇ ਪੱਥਰ ਨੂੰ ਤੋੜ ਕੇ ਦੇਖ, ਰੱਬ ਤਾਂ ਗੁਪਤ ਬੈਠੇ ਹੋਏ ਕੀੜਿਆਂ ਨੂੰ ਵੀ ਰੋਜ਼ੀ ਦੇਈ ਜਾਂਦਾ ਹੈ। ਪਾਖਨ ਕੀਟ ਗੁਪਤ ਹੋਏ ਰਹਿਤਾ ਤਾਂ ਚੋ ਮਾਰਗ ਨਾਹੀਂ, ਕਹਿ ਧੰਨਾ ਪੂਰਨ ਤਾਂ ਕੋ ਮਤ ਰੇ ਜੀ ਡਰਾਹੀ। ਤਿੰਨ ਪ੍ਰਮਾਣ ਦਿੱਤੇ। ਹੁਣ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ, ਉਹਨਾਂ ਇਹ ਤਾਂ ਕਹਿ ਦਿੱਤਾ ਵੀ ਮਾਂ ਦੇ ਉਧਰ ਚ ਰੋਟੀ ਦਿੱਤੀ, ਇਹ ਵੀ ਕਹਿ ਦਿੱਤਾ ਵੀ ਦੇਖ ਉਹ ਕੱਛੂ ਕੁੰਮੀ ਦੇ ਨਿਆਣੇ ਬੱਚੇ ਪਾਲ ਦਿੱਤੇ, ਉਹ ਤਾਂ ਪੱਥਰ ਦੇ ਕੀੜਿਆਂ ਨੂੰ ਰੋਜ਼ੀ ਦਿੰਦਾ। ਹੁਣ ਇੱਥੇ ਆ ਕੇ ਥੋੜੀ ਜਿਹੀ ਗੱਲ ਪੈਂਦੀ ਹੈ, ਕਿਉਂਕਿ ਸਾਡੇ ਲੋਕ ਕਥਾ ਕਰਨ ਵਾਲੇ ਨਾ ਭਾਈ ਸਾਹਿਬ ਸਮਝਦੇ ਨੇ ਮੇਰੀ ਬੇਨਤੀ। ਉਹ ਅੱਜ ਕੱਲ੍ਹ ਇੰਨੇ ਕੁ ਸਿਆਣੇ ਹੋ ਗਏ ਨੇ ਨਾ, ਉਹ ਸਮਝਦੇ ਨੇ ਜਿਹੜਾ ਸਾਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਨੂੰ ਨਹੀਂ ਸੀ ਪਤਾ। ਇਹ ਸੱਚ ਜੇ ਇਹਨੂੰ ਸੁਖਾਂਤ ਨਾ ਸਮਝੋ, ਉਹ ਫਿਰ ਇਹ ਗੱਲ ਕਹਿੰਦੇ ਨੇ ਬਾਣੀ ਬਦਲ ਦਿਓ। ਇਸ ਤਰ੍ਹਾਂ ਹੀ ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋ ਸਕਦਾ। ਇੱਕ ਦਿਨ ਇੱਕ ਮੌਲਵੀ ਸਾਹਿਬ ਬੋਲ ਰਹੇ ਸਨ ਮਸਜਿਦ ਵਿੱਚ, ਤੇ ਮੇਰੇ ਕੰਨਾਂ 'ਚ ਆਵਾਜ਼ ਪਈ, ਭਾਈ ਸਾਹਿਬ ਇੱਕ ਸ਼ੇਰ ਕਹਿ ਰਹੇ ਸਨ, ਏਕ ਨੁਕਤੇ ਕੋ ਪਕੜਤੇ ਹੈ, ਖੁਦ ਕੋ ਬਦਲਤੇ ਨਹੀਂ ਕੁਰਾਨ ਕੋ ਬਦਲਤੇ ਹੈ। ਆਪਣੇ ਆਪ ਨੂੰ ਬੰਦਾ ਨਹੀਂ ਚੇਂਜ ਕਰਦਾ, ਉਹ ਕਹਿੰਦਾ ਗੁਰੂ ਚੇਂਜ ਹੋ ਜਾਏ। ਏਕ ਨੁਕਤੇ ਕੋ ਪਕੜਤੇ ਹੈ, ਖੁਦ ਕੋ ਬਦਲਤੇ ਨਹੀਂ ਕੁਰਾਨ ਕੋ ਬਦਲਤੇ ਹੈ। ਭਗਤ ਧੰਨਾ ਜੀ ਆਸ ਤਾਂ ਇੰਨੀ ਦੱਸ ਰਹੇ ਨੇ ਕਿ ਰੱਬ ਕੀੜਿਆਂ ਨੂੰ ਰੋਟੀ ਦਿੰਦਾ ਪੱਥਰ ਦਿਆਂ ਨੂੰ, ਪਰ ਆਪ ਤਾਂ ਕਹਿੰਦੇ ਨੇ ਦਾਲ ਸਿੱਧਾ ਮੰਗੂ ਘੀਓ, ਕਿ ਪੱਥਰ ਦੇ ਕੀੜਿਆਂ ਰੋਟੀ ਦੇਣ ਵਾਲਾ ਧੰਨੇ ਨੂੰ ਹੀ ਦਏਗਾ। ਸ਼ਬਦਾਂ ਨੂੰ ਸਾਹਮਣੇ ਰੱਖ ਕੇ ਪੜੋ, ਕਹਿ ਧੰਨਾ ਪੂਰਨ ਤਾਂ ਕੋ ਮਤ ਰੇ ਜੀਡ ਰਾਹੀ। ਇੱਥੇ ਯਾਦ ਰੱਖਿਓ, ਭਗਤ ਧੰਨਾ ਜੀ ਦੇ ਅੰਦਰ ਦੀ ਆਸ ਤਾਂ ਉਹ ਕਹਿੰਦੇ ਨੇ ਸੰਸਾਰ ਦੇ ਲੋਕੋ
जे थोड़ी तो थोड़ी चीज की लोड़ पवे किसे बंदे दी मुथाजी मत करो पैरां विच पाण वास्ते जुत्ती दी लोड़ भी पए ते तां भी परमात्मा दे चरणां दा ही ओट आसरा दिया जे ए तमा नहीं कहिंदे गोपाल तेरा आरता हुण ठीक है भावें आरते दे अर्थ ही कह दिता भी बाकी सारिया ने आरती की उसी जाटो ने कहता मेरा आरता चेते रखियो ये गल नहीं आरत दा अर्थ हुंदा आजिश मंगता लोड़वंद एक गुरु ग्रंथ साहब च तो कहिंदी पुज बल वीर ब्रह्म सुख सागर सागर गर्त परत गे लियो अंगुरिया सरवन ना सुरत नैन सुंदर नाही आरत द्वार रटत पिंगुरिया आरत दा अर्थ दुखी लोड़वंद कहिंदे हे प्रभु धन्ना तेरे दर दा एक आजिश मंगता है जो जन तुमरी भगत करनते जेड़े तेरी भगती करते ने तिनके काश सवारता ते मेरे कुछ काम ने तू कर दे। देखो ने काम की दसे कहने दो चीजा तो खान नू दे दे एक दाल ते दूजा आटा सीधा दर्थ आटा ही है दाल सीधा मांगू की यो हमरा खुशी करे नित जियो आटा दे दे दाल दे दे ते सुक्की नहीं कृपा करी तेरी भगती करनी है घ्यो भी विच पा के दही मैं देखो लोड़ थोड़ी जी यही कारण कबीर साहब नूं तुसी पढ़ दे उन्हां ते इत्थों तक क्या परमात्मा तेरे कोलों कादी शर्म जदों तेरू मित्र बना ही लिया पर हुण तां घर दे खेस भी तेरे तो मंगा माधो कैसी बने तुम संगे संगे दा अर्थ इत्थे नाल नहीं संगे दा अर्थ लज्जिया शर्म तेरे नो संगया ते बापू मंगना किदे तो कह माधो कैसी बने तुम संगे आप ना देहो ता लेवू मंगे दो सिर मांगू चूना दो सिर चूना दा अर्थ आटा पाओ पाओ दा अर्थ पाइया पाइया क्यों दो सिर मांगू चूना पाओ की हो संग लूमना अध सिर मांगू दाले अद्धा सिर दाल मोको दोनों वक्त जिवाले खाट मांगू चौपाई चार पावे आली सिरहाना अवर तलाई हुण मेरे वर्गा अर्थ यही करके कहोगे भी दाल चंगी छक ली घ्यो छक के हुण सौणगे वह कहिंदा नहीं सौण वास्ते नहीं मंजी वंगदा पिया आ घर दे कलेश पांदे इहनां नूं समझ कोई नहीं पैंदी मैं भगती करना मैं तां पासा वट के खेस लैके पाऊंगा ते करांगा लम्मा पै के भी तेरी भगती इस तुक नूं समझी दाल दा जिक्र कीता अब सिर मांगू दाले मोको दोनों वक्त जवाले खाट मांगू चौपाई सरहाना उपर सरहाना अवरत लाई उपर को मांगू खींदा हुण जिहड़ा मंजा बिस्तरा लायो ते सौंदा ही है ना उन्हें यह थोड़ा क्या भी उपर लै खेस दे दी हूं मैं सोवांगा कहणगे उपर को मांगू खींदा तेरी भगत करे जन खींदा तेरी भगती करांगा भिज के नाल क्या मैं ना ही कीता लभो एक नाओ तेरा मैं फब्बो मैं लालच नहीं कीता भगत जी कहिंदे ने गोपाल तेरा आरता जो जन तुमरी भगत करन ते तिनके का सवारता दाल सीधा मांगू घीओ हमरा खुशी करे नित जियो पनिया शादन नीका अनाज मांगू सत सीका पनिया का अर्थ जोड़ा शादन का अर्थ कपड़ा ते नीका का अर्थ चंगा सोना हुण आपां जे चंगा कपड़ा भी कोई पा लैंदा ना आपां भी उन्हूं भी रूहानियत नाल जोड़ के वेने भी इन्हें एडे सोने कपड़े पाए किहड़ा भगत होना है क्योंकि हिंदुस्तान विच गल पा दित्ती कि जिहड़ा सिर च सवाद पाउंदा उह ब्रह्म ज्ञानी ओ नहीं गुरु के सिखो चेते रखियो कई वारी पाटे कपड़े पा के भी बंदे नूं रब भुल जांदा पाटे कपड़िया की खौमे विच ही तुरिया फिरदा कबीर साहब ने तो गल कही कहन लगे नग्न फिरत जो पाई है जोग बनका मिर्ग मुगत सब हो गए जे नंगिया रह के रब मिलदा हुंदा सारे मिर्ग ब्रह्म ज्ञानी ना बन जांदे हुण कई ये भी पैरां जुत्ती नहीं पानी है ना समझो भी मैं निंदिया कर रहा ते गुरु कलगीधर जी का एक बचने कह लगे बांदर नू केड़ा हर समाई बाद कोई जुत्ती पवांदा उते जवांदरू ही पैरा तुरिया नंगे पैरी बांदरा सदीव पाए नंगे ही फिरत है देखो ना क्या महाराज कृपा करो एक दा कपड़ा चंगा दिया जे दूजी पैर च पाण वास्ते जुत्ती भी चंगी दियो पनिया छादन नीका अनाज मांगू
ਸੱਤ ਸੀਕਾ ਜਿਹੜੇ ਖੇਤ ਨੂੰ ਸੱਤ ਵਾਰੀ ਵਾਹ ਕੇ ਦਾਣਾ ਬੀਜਿਆ ਉਸ ਖੇਤ ਦਾ ਦੇਈ ਮੈਨੂੰ ਅਨਾਜ। ਗਊ ਭੈਸ ਮੰਗੂ ਲਵੇਰੀ, ਭੱਜੀ ਹੋਈ ਗਾਂ ਮੱਝ ਨਹੀਂ। ਤੇ ਤੁਹਾਨੂੰ ਪਤਾ ਜੋ ਕੁਝ ਹਾਲ ਜ਼ਿਮੀਦਾਰ ਕਰਦੇ ਨੇ, ਜਿਹੜੀ ਗਾਂ ਮੱਝ ਭੱਜ ਜਾਂਦੀ ਇਹਨਾਂ ਦੀ ਖੁਰਲੀ ਨਾਲ ਹੀ ਚੇਂਜ ਕਰ ਦਿੰਦੇ ਆ। ਕਹਿੰਦੇ ਪਿਛਲੇ ਪਾਸੇ ਬੰਨੋ, ਉਹਨਾਂ ਨੇ ਕਿਹੜਾ ਦੁੱਧ ਦੇਣਾ। ਕਹਿੰਦੇ ਨੇ ਗਾਂ ਤੇ ਮੱਝ ਲਵੇਰੀ ਦੇਈ, ਹੁਣ ਕੱਪੜੇ ਵੀ ਚੰਗੇ। ਮੈਂ ਬੇਨਤੀ ਕਰਾਂ ਵੀ ਭਾਈ ਸਾਹਿਬ ਉੱਤੇ ਸਨ, ਉਹ ਖੂਹ ਤੇ ਬੈਠਾ ਭਗਤ ਦੇਖੋ ਰੱਬ ਨੂੰ ਕਹਿੰਦਾ ਵੀ ਆਪਣੀ ਗੱਲ ਕੋ ਨਹੀਂ ਬਣਨੀ ਪਿੰਡ ਜਾ ਕੇ, ਆਪਣੀ ਤਾਂ ਗੱਲ ਬਣੂਗੀ ਜੇ ਅਰਬੀ ਘੋੜੀ ਉੱਤੇ ਤੇਰਾ ਭਗਤ ਇੱਕ ਵਾਰੀ ਪਿੰਡ ਦੀ ਗੇੜੀ ਦੇਵੇ ਤਾਂ। ਉਹ ਕਹਿੰਦੇ ਨੇ ਕਿਰਪਾ ਕਰਿਓ, ਦੋ ਗਾਂ ਤੇ ਮੱਝ ਲਵੇਰੀ ਦੇਣੀ ਹੈ ਦੁੱਧ ਦੇਣ ਵਾਲੀ, ਤੇ ਜਿਹੜੀ ਘੋੜੀ ਹੋਵੇ ਚੰਗੀ ਅਰਬੀ ਹੋਵੇ। ਗਊ ਭੈਸ ਮੰਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਤੇ ਮੇਰਾ ਖਿਆਲ ਜਦੋਂ ਸ਼ਬਦ ਉਚਾਰਨ ਕੀਤਾ ਭਗਤ ਜੀ ਦਾ ਵਿਆਹ ਨਹੀਂ ਸੀ ਹੋਇਆ। ਘਰ ਕੀ ਗੇਹਨ ਚੰਗੀ ਜਨ ਧੰਨਾ ਲੇਵੈ ਮੰਗੀ। ਕਹਿੰਦੇ ਜੀਵਨ ਸਾਥੀ ਵੀ ਉਹ ਦਈ ਜਿਹੜਾ ਭਗਤੀ ਕਰਨ ਵਾਲਾ ਨਾਲ ਹੋਵੇ, ਘਰ ਸਤਸੰਗ ਬਣ ਜਾਏ। ਇਹ ਨਾ ਹੋਵੇ ਮੈਂ ਭਗਤੀ ਕਰਦਾ ਰਹਾਂ ਤੇ ਉਹ ਗਾਲਾਂ ਕੱਢੀ ਜਾਏ। ਕਿਉਂਕਿ ਕਬੀਰ ਸਾਹਿਬ ਦੀ ਫੈਮਿਲੀ ਚ ਹੋਇਆ ਕਿ ਸੁਣੋ ਦਰਾਨੀ ਸੁਣੋ ਜਠਾਨੀ, ਅਚਰਜ ਇੱਕ ਭਇਓ ਸਾਤ ਸੂਤ ਇਨ ਮੁੰਡੀਏ ਖੋਇਓ, ਇਹ ਮੁੰਡਿਆ ਕਿਉਂ ਨਾ ਮੋਇਓ। ਕਹਿੰਦੇ ਜੀਵਨ ਸਾਥੀ ਉਹ ਦਈ ਜਿਹਦੇ ਕੋਲ ਬੈਠ ਕੇ ਪਰਮਾਤਮਾ ਦੀ ਯਾਦ ਆਵੇ। ਤੁਸੀਂ ਉਸ ਭਗਤ ਨੂੰ ਯਾਦ ਪੈ ਕਰਦੇ ਹੋ ਜਿਹਨੇ ਖਲ ਬੰਨਦਿਆਂ ਰੱਬ ਨੂੰ ਪੁਕਾਰਿਆ। ਚੇਤੇ ਰੱਖਿਓ ਖੇਤ ਬੀਜਦਾ ਆਪਣੇ ਤਨ ਨੂੰ ਖੇਤ ਬਣਾ ਕੇ ਬੀਜ ਗਿਆ। ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਓ, ਤਰਤ ਕਾਇਆ ਸਾਧਕੇ ਵਿੱਚ ਦੇ ਕਰਤਾ ਵੀਓ।